PC24 ਆਰ ਟੀਵੀ ਦੇ ਅੱਜ ਦੇ ਪ੍ਰੋਗਰਾਮ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਤੁਹਾਡਾ ਹੋਸਟ ਪਾਲ ਚੀਮਾ ਤੇ ਤੁਹਾਡਾ ਸਾਡਾ ਸਾਥ ਹੁਣ ਥੋੜੀ ਦੇਰ ਰਹਿਣਾ। ਤੇ ਅੱਜ ਤੇ ਵੈਸੇ ਸਾਡੇ ਨਾਲ ਸਰਬਜੀਤ ਲੁੱਦੜ ਦੇ ਜੁੜਨ ਦਾ ਦਿਨ ਆ, ਪਰ ਉਹਨਾਂ ਨੂੰ ਮੈਨੂੰ ਲੱਗਦਾ ਕਿ ਯਾਦ ਹੀ ਨਹੀਂ ਹੋਣਾ ਕਿ ਅੱਜ ਉਹਨਾਂ ਦਾ ਪ੍ਰੈਜੈਂਟੇਸ਼ਨ ਦਾ ਦਿਨ ਹੈਗਾ। ਸੋ ਜੇ ਉਹ ਆ ਗਏ ਤਾਂ ਅਸੀਂ ਉਹਨਾਂ ਦਾ ਇੰਤਜ਼ਾਰ ਕਰਾਂਗੇ ਤੇ ਤੁਹਾਡੇ ਰੂਬਰੂ ਉਹਨਾਂ ਨੂੰ ਜ਼ਰੂਰ ਕਰਾਵਾਂਗੇ। ਜੇ ਉਹ ਨਾ ਆ ਸਕੇ ਤੇ ਫਿਰ ਅਸੀਂ ਤੁਹਾਡੇ ਤੋਂ ਮਾਫੀ ਮੰਗਦੇ ਹਾਂ। ਮਦਨ ਚੌਹਾਨ ਜੀ ਦਾ ਵੀ ਕੋਈ ਨਹੀਂ ਪਤਾ ਕਿ ਉਹਨਾਂ ਨੇ ਆਉਣਾ ਕਿ ਨਹੀਂ ਆਉਣਾ। ਸੋ ਸਾਡੇ ਕੋਲ ਕੁਝ ਰਿਪੋਰਟਾਂ ਜਿਹੜੀਆਂ ਅਸੀਂ ਅੱਜ ਡਿਸਕਸ ਕਰਾਂਗੇ ਤੁਹਾਡੇ ਨਾਲ। ਤੁਸੀਂ ਸਾਡੇ ਨਾਲ ਹੁਣ ਜਿਹੜਾ 1 ਘੰਟਾ ਸਾਥ ਦੇਣਾ ਤੁਹਾਡਾ, ਉਹਦਾ ਪਹਿਲਾਂ ਹੀ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ। ਸੋ ਆਪਣੇ ਸਾਰੇ ਦਰਸ਼ਕਾਂ ਦਾ ਜਿਹੜੇ ਸਾਡੇ ਪ੍ਰੋਗਰਾਮ ਦੇ ਨਾਲ ਜੁੜੇ ਹੈ ਜਾਂ ਜੁੜਨਗੇ, ਉਹਨਾਂ ਨੂੰ ਅਸੀਂ ਹਮੇਸ਼ਾ ਹੀ ਸਲੂਟ ਮਾਰਦੇ ਹਾਂ ਜੀ, ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜੇ ਤੁਸੀਂ ਨਾ ਹੋਵੋ ਤਾਂ ਅਸੀਂ ਨਾ ਹੋਈ। ਇਸ ਕਰਕੇ ਤੁਹਾਡੀ ਜਿਹੜੀ ਸਾਡੇ ਨਾਲ ਸਾਥ ਹੈ ਤੁਹਾਡਾ, ਉਹ ਇੱਕ ਬੜੀ ਵੱਡੀ ਗੱਲ ਆ ਸਾਡੇ ਵਾਸਤੇ। ਅਸੀਂ ਤੁਹਾਡੇ ਨਾਲ ਜਿਹੜੀ ਗੱਲਬਾਤ ਕਰਾਂਗੇ, ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨੂੰ ਮੋਨੀਟਰ ਕਰੀਏ ਨਾਲ ਦੀ ਨਾਲ। ਇਸੇ ਕਰਕੇ ਅਸੀਂ ਕੋਈ ਸਿਸਟਮ ਇਹੋ ਜਿਹਾ ਕਰਨ ਲੱਗੇ ਹਾਂ ਕਿ ਸਾਨੂੰ ਹਰ ਇੱਕ ਰਿਪੋਰਟ ਜਿਹੜੀ ਹੈ ਸਾਡੇ ਸੈੱਲ ਫੋਨ 'ਤੇ ਮਿਲਦੀ ਰਹੇ, ਤਾਂ ਕਿ ਸਾਨੂੰ ਸਿਸਟਮ, ਕਿਉਂਕਿ ਇੰਨੀਆਂ ਵਿੰਡੋਜ਼ ਖੁੱਲ੍ਹੀਆਂ ਕਿ ਉਹ ਧਿਆਨ ਜਿਹੜਾ ਉਹ ਟੁੱਟ ਜਾਂਦਾ ਕਿ ਕਿਹੜੀ ਚੀਜ਼ ਕਿੱਥੇ ਦੇਖਣੀ ਹੈ। ਸੋ ਬੇਸਿਕਲੀ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਜਿਹੜੇ ਸੱਜਣ ਸਾਡੇ ਨਾਲ ਇੱਥੇ ਜੁੜੇ ਹੋਏ ਇਸ ਵਕਤ। ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਸਾਡੇ ਨਾਲ ਜੁੜਨ ਦਾ। ਅਤੇ ਤੁਸੀਂ ਜਿਹੜਾ ਕੋਈ ਤੁਹਾਡਾ ਸਵਾਲ ਹੋਏ ਸਾਨੂੰ ਪੁੱਛ ਸਕਦੇ ਹੋ। ਸਾਡਾ ਪ੍ਰੋਗਰਾਮ ਕਈ ਜਗ੍ਹਾ 'ਤੇ ਇੱਕੋ ਸਮੇਂ ਨਸ਼ਰ ਕੀਤਾ ਜਾਂਦਾ, ਜਿਵੇਂ ਕਿ ਟਿਕਟੋਕ ਦੇ ਉੱਤੇ ਤੁਸੀਂ ਦੇਖ ਰਹੇ ਹੋ, ਐਕਸ ਦੇ ਉੱਤੇ, ਫੇਸਬੁੱਕ ਦੇ ਉੱਤੇ, YouTube ਦੇ ਉੱਤੇ, ਲਿੰਕਡਇਨ ਦੇ ਉੱਤੇ। ਇਸ ਤੋਂ ਇਲਾਵਾ IPTV ਦੇ 2 ਚੈਨਲ 'ਤੇ ਇਹ ਚੱਲ ਰਿਹਾ। ਕਿਧਰੇ PC24 ਰੀਅਲ ਅਸਟੇਟ TV ਦਿਖ ਰਿਹਾ ਜੀ, ਕਿਤੇ ਵੌਇਸ ਆਫ ਰੀਅਲ ਅਸਟੇਟ, ਜਿਹੜਾ ਕਿ ਸਾਡੇ ਲਈ ਟੈਂਪਰੇਰੀ ਤੌਰ ਦੇ ਉੱਤੇ ਉਹਨਾਂ ਨੇ ਸਾਨੂੰ ਇੱਕ ਜਗ੍ਹਾ ਦਿੱਤੀ ਆ। ਜਦ ਤੱਕ ਕਹਿੰਦੇ ਕਿ ਤੁਹਾਡਾ ਪੱਕਾ ਟਿਕਾਣਾ ਨਹੀਂ ਹੁੰਦਾ, ਉਦੋਂ ਤੱਕ ਇਸ ਨੂੰ ਟੈਂਪਰੇਰੀ ਜਗ੍ਹਾ ਦੇ ਦਿੰਦੇ ਹਾਂ। ਸੋ 7 ਵਚਨ ਜੀ, ਅਸੀਂ ਉਹ ਜਗ੍ਹਾ ਲੈ ਕੇ ਬੈਠੇ ਹੋਏ ਹਾਂ। ਅੱਜ ਸਾਡੇ ਨਾਲ ਜਿਹੜੀਆਂ ਕੁਝ ਟਾਪ ਦੀਆਂ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ, ਉਹਨਾਂ ਦੇ ਵਿੱਚੋਂ ਪਹਿਲੀ ਗੱਲ ਤਾਂ ਇਹ ਹੈ ਕਿ ਇਨਫਲੇਸ਼ਨ ਕੀ ਇਹ ਖਤਮ ਹੋ ਗਈ ਹੈ। ਅਤੇ ਜਿਹੜਾ ਹੁਣ ਬੈਂਕ ਆਫ ਕੈਨੇਡਾ ਨੇ ਸਰਵੇ ਕਰਾਇਆ, ਉਹਦੇ ਹਿਸਾਬ ਨਾਲ ਤੇ ਖਤਮ ਨਹੀਂ ਹੋਏ। ਨੀਅਰ ਟਰਮ ਇਨਫਲੇਸ਼ਨ ਐਕਸਪੈਕਟੇਸ਼ਨ ਜਿਹੜੀਆਂ ਨੇ ਉਹ ਬਹੁਤ ਹੀ ਜ਼ਿਆਦਾ ਹਾਲੇ ਵੀ ਹਾਈ ਨੇ, ਇਹ ਬੈਂਕ ਆਫ ਕੈਨੇਡਾ ਦਾ ਸਰਵੇ ਕਹਿੰਦਾ। ਸੋ ਤੁਹਾਨੂੰ ਯਾਦ ਹੋਏਗਾ ਕਿ ਬੈਂਕ ਆਫ ਸਰਵੇ ਦੇ ਅਨੁਸਾਰ ਹੀ ਜਿਹੜਾ ਇਹ ਮਾਪਦੰਡ ਆ ਕਿ ਐਕਸਪੈਕਟੇਸ਼ਨ, ਸਟਿਕੀ ਇਨਫਲੇਸ਼ਨ, ਇਹ ਅਸੀਂ ਬਾਰ-ਬਾਰ ਸੁਣਦੇ ਆਏ ਹਾਂ। ਅਤੇ ਉਹਦੇ ਹਿਸਾਬ ਨਾਲ ਬੈਂਕ ਆਫ ਕੈਨੇਡਾ ਕਿਸ ਤਰ੍ਹਾਂ ਰੇਟ ਆਲਟਰ ਕਰੂਗਾ ਅੱਗੇ ਜਾ ਕੇ, ਉਹ ਨਿਰਭਰ ਕਰਦਾ। ਪਰ ਜਿੱਥੋਂ ਤੱਕ ਕਿ ਬਹੁਤ ਜ਼ਿਆਦਾ ਕੰਸੈਂਸਸ ਸਾਨੂੰ ਦੇਖਣ 'ਚ ਆ ਰਿਹਾ, ਉਹ ਇਹ ਲਿਖਿਆ ਸੁਣਿਆ ਜਾ ਰਿਹਾ ਕਿ ਜੀ ਘੱਟੋ ਘੱਟ 3 ਤੇ ਡਰਾਪ ਹੋਣਗੇ। ਕੱਲ੍ਹ ਕਿ ਅੱਜ ਅਸੀਂ ਇੱਕ ਰਿਪੋਰਟ ਦੇਖੀ ਜਿੱਥੇ ਕਿਹਾ ਕਿ ਇਸ ਸਾਲ ਦੇ ਵਿੱਚ 5 ਡਰਾਪ ਵੀ ਹੋ ਸਕਦੇ। ਬੜੀ ਵਧੀਆ ਗੱਲ ਹੈ ਜੀ, 5 ਡਰਾਪ ਹੋ ਜਾਣ। ਉਸ ਤੋਂ ਅੱਗੇ ਤੁਹਾਡੇ ਨਾਲ ਗੱਲ ਕਰਾਂਗੇ ਕਿ ਜਿਹੜਾ ਨੰਬਰ ਆਫ ਨਾਨ ਪਰਮਾਨੈਂਟ ਰੈਜ਼ੀਡੈਂਟ ਬਾਰੇ ਇਹ RBC ਦੀ ਇਕੋਨੋਮਿਕ ਅਪਡੇਟ ਕੀ ਕਹਿੰਦੀ ਆ, ਕਿ ਜੇ ਇਹ ਨੰਬਰ ਆਫ ਨਾਨ ਪਰਮਾਨੈਂਟ ਰੈਜ਼ੀਡੈਂਟ ਇੱਥੋਂ ਨਿਕਲ ਜਾਣ ਬਾਹਰ, ਅਤੇ ਉਹਨਾਂ ਦੇ ਨਾਲ ਇਕੋਨਮੀ ਉੱਤੇ ਕੀ ਅਸਰ ਪੈ ਸਕਦਾ, ਉਹਦੇ ਬਾਰੇ ਤੁਹਾਡੇ ਨਾਲ ਥੋੜ੍ਹੀ ਬਹੁਤੀ ਗੱਲਬਾਤ ਸਾਂਝੀ ਕਰਾਂਗੇ। ਉਸ ਤੋਂ ਅੱਗੇ ਜਾ ਕੇ ਇੱਕ ਸਾਡੇ ਸਾਹਮਣੇ ਅੱਖਰ ਨਵਾਂ ਆਇਆ ਜਿਹਨੂੰ ਕਹਿੰਦੇ ਆ ਸੈਂਡਵਿਚ ਕੇਅਰ ਗਿਵਰ। ਇਹ ਕੌਣ ਨੇ, ਸਾਨੂੰ ਵੀ ਅੱਜ ਪਤਾ ਲੱਗਾ। ਅਸੀਂ ਤੁਹਾਡੇ ਨਾਲ ਇਹ ਗੱਲ ਸਾਂਝੀ ਜ਼ਰੂਰ ਕਰਨੀ ਚਾਹਾਂਗੇ। ਉਸ ਤੋਂ ਅੱਗੇ ਜਾ ਕੇ ਅਸੀਂ ਜਿਹੜਾ ਫਸਟ ਟਾਈਮ ਹੋਮ ਬਾਇਰ ਦਾ ਫਸਟ ਹੋਮ ਸੇਵਿੰਗਸ ਅਕਾਊਂਟ ਜਿਹੜਾ ਹੈਗਾ, ਉਹਦੇ ਜਿਹੜੀ ਪਹਿਲਾ ਸਾਲ ਨਿਕਲ ਗਿਆ ਜੀ, ਹੁਣ ਦੂਸਰੇ ਸਾਲ ਦੇ ਵਿੱਚ ਆਪਾਂ ਚਲੇ ਜਾਣਾ। ਉਹਦਾ ਬਲੂਮਬਰਗ ਨੇ ਕੀ ਤਬਸਰਾ ਕੀਤਾ, ਉਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕੀਤੀ ਜਾਏਗੀ। ਅਤੇ ਨਾਲ ਵੈਦਰ ਵਾਰਨਿੰਗ ਆਈ ਹੈ ਜੀ April 2 ਤੋਂ 4 ਦੀ ਰੀਜਨ ਆਫ ਪੀਲ ਵਾਸਤੇ। ਵੈਸੇ ਠੰਡ ਬਾਹਰ ਬਹੁਤ ਆ, 2 ਤਰੀਕ ਤੇ ਅੱਜ ਲੰਘ ਗਈ ਹੈ। ਸਾਰਾ ਦਿਨ ਹਲਕਾ ਜਿਹੜਾ ਬਰਸਾਤ ਦਾ ਸਾਨੂੰ ਅਨੁਭਵ ਹੋਇਆ, ਕਿਨਮਿਨ ਹੁੰਦੀ ਰਹੀ ਹੈ, ਠੰਡ ਹੋਈ ਹੈ, ਅਤੇ ਨਾਲ ਹੀ ਹਵਾਵਾਂ ਬੜੀਆਂ ਤੇਜ਼ ਚੱਲ ਰਹੀਆਂ। ਇਹ ਕਹਿੰਦੇ ਕਿ ਇਹ ਬਹੁਤ ਹੀ ਜ਼ਿਆਦਾ ਵੈਦਰ ਖਰਾਬ ਹੋ ਸਕਦਾ ਅੱਗੇ ਜਾ ਕੇ। ਸੋ ਕਿੰਨਾ ਕੁ ਖਰਾਬ ਹੋਏਗਾ, ਇਹਦੇ ਬਾਰੇ ਸਾਨੂੰ ਅੱਗੇ ਜਾ ਕੇ ਪਤਾ ਲੱਗੇਗਾ। ਪ੍ਰੋਗਰਾਮ 'ਚ ਅੱਗੇ ਵਧਣ ਤੋਂ ਪਹਿਲਾਂ ਅਸੀਂ ਆਪਣੇ ਸਾਰੇ ਦਰਸ਼ਕਾਂ ਦਾ, ਜਿਨ੍ਹਾਂ ਦੇ ਅੱਜ ਜਨਮ ਦਿਹਾੜੇ ਮਨਾਏ ਜਾ ਰਹੇ ਆ, ਸਾਲਗਿਰਾ ਮਨਾਈ ਜਾ ਰਹੀ ਹੈ,
ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਇੱਕ ਨਵਾਂ ਮਹਿਮਾਨ ਆਇਆ, ਉਹਦੀਆਂ ਖੁਸ਼ੀਆਂ ਮਨਾਈ ਜਾ ਰਹੀਆਂ, ਜਿਨ੍ਹਾਂ ਨੇ ਆਪਣੇ ਮਕਾਨ ਦੀ ਕਲੋਜ਼ਿੰਗ ਕਰਾ ਲਿੱਤੀ ਹੈ ਤੇ ਜਿਨ੍ਹਾਂ ਨੇ ਆਪਣੀ ਇਨਕਮ ਨੂੰ ਇੱਕ ਢੁਕਵੀਂ ਇੰਸ਼ੋਰੈਂਸ ਪਾਲਿਸੀ ਲੈ ਕੇ ਸੁਰੱਖਿਅਤ ਕਰ ਲਿਆ, ਤਾਂ ਕਿ ਜੇ ਕੋਈ ਖੁਦਾ ਨਾ ਖਾਸਤਾ ਉਹਨਾਂ ਦੇ ਨਾਲ ਅਨਹੋਣੀ ਹੋ ਜਾਂਦੀ ਹੈ ਤੇ ਪਰਿਵਾਰ ਉਹਨਾਂ ਦਾ ਇੱਕ ਤਰ੍ਹਾਂ ਸੁਰੱਖਿਅਤ ਰਹਿ ਜਾਂਦਾ। ਸੋ ਅਸੀਂ ਇਹਨਾਂ ਸਾਰੀਆਂ ਹੁਣ ਜਿਹੜੀਆਂ ਗੱਲਾਂ ਤੁਹਾਡੇ ਨਾਲ ਸਾਂਝੇ ਕੀਤੇ ਨੇ ਉਹਦੇ ਬਾਰੇ 1-on-1 ਗੱਲਬਾਤ ਕਰਨੀ ਚਾਹਾਂਗੇ ਜੀ। ਨਾਲ ਹੀ ਅਸੀਂ ਤੁਹਾਡੇ ਨਾਲ ਜਿਹੜੀ ਹਾਊਸਿੰਗ ਮਾਰਕੀਟ ਆ ਉਹਦੇ ਵਿਚਾਰ ਵੀ ਤੁਹਾਡੇ ਨਾਲ ਸਾਂਝੇ ਕਰਨੇ ਚਾਹਾਂਗੇ ਕਿ ਹਾਊਸਿੰਗ ਮਾਰਕੀਟ ਸਾਡੀ ਕੀ ਕਹਿ ਰਹੀ ਹੈ ਐਜ਼ ਆਫ ਟੁਡੇ। ਸੋ ਜਿਹੜੀ ਸਾਡੇ ਕੋਲ ਜਾਣਕਾਰੀ ਹੈਗੀ ਆ ਹਾਊਸਿੰਗ ਮਾਰਕੀਟ ਦੀ, ਅਸੀਂ ਤੁਹਾਡੇ ਨਾਲ ਉਹ ਇਮੇਜ ਸਾਂਝਾ ਕਰਨਾ ਚਾਹਾਂਗੇ। ਇਸ ਤੋਂ ਪਹਿਲਾਂ ਕਿ ਅਸੀਂ ਗੱਲਬਾਤ ਨੂੰ ਅੱਗੇ ਲੈ ਕੇ ਜਾਈਏ, ਤੇ ਇਹ ਅਸੀਂ ਅੱਜ ਇੱਕ ਡਾਕੂਮੈਂਟ ਜਿਹੜਾ ਨਾ ਕੰਬਾਈਨ ਹੀ ਕਰ ਦਿੱਤਾ। ਸੋ ਤੁਸੀਂ ਇਸ ਜੇ ਡਾਕੂਮੈਂਟ ਨੂੰ ਦੇਖੋਗੇ, ਜਿਹੜੀ ਤੁਹਾਡੇ ਸਕਰੀਨ ਦੇ ਉੱਤੇ ਇਸ ਵਕਤ ਇਮੇਜ ਸਾਹਮਣੇ ਚੱਲ ਰਹੀ ਹੈ, ਇਹਦੇ 'ਚ ਅਸੀਂ ਇਹਨੂੰ ਬੜਾ ਈਜ਼ੀ ਕਰ ਦਿੱਤਾ ਤਾਂ ਕਿ ਸਾਨੂੰ ਦੋ ਅੱਡੋ-ਅੱਡ ਗ੍ਰਾਫ ਸਾਂਝੇ ਨਾ ਕਰਨੇ ਪੈਣ। 24 ਘੰਟੇ ਦੀ ਮਾਰਕੀਟ ਅਪਡੇਟ ਹੈਗੀ ਹੈ ਜੀ, 6 ਵਜੇ ਤੋਂ ਲੈ ਕੇ ਪਿੱਛੇ 24 ਘੰਟੇ ਚੱਲ ਜੇ ਜੀ ਆਪਾਂ। ਤੇ ਨਵੀਆਂ ਲਿਸਟਿੰਗਾਂ ਟੋਰਾਂਟੋ ਰੀਜਨਲ ਰੀਅਲ ਏਸਟੇਟ ਬੋਰਡ ਦੇ ਵਿੱਚ 1019 ਆਈਆਂ, ਜਦ ਕਿ 800 ਦੇ ਅੰਡਰ 736 ਆਈਆਂ। ਕੰਡੀਸ਼ਨਲ ਸੇਲਸ ਜਿਹੜੀਆਂ ਨੇ ਉਹ ਹੋਈਆਂ ਨੇ 213, 800 ਦੇ ਅੰਡਰ ਹੋਈਆਂ ਨੇ 217। ਫਰਮ ਸੇਲ ਜਿਹੜੀਆਂ ਨੇ 278 ਤੇ ਫਰਮ ਸੇਲ ਜਿਹੜੀਆਂ ਨੇ 800 ਦੇ ਅੰਦਰ ਦਰਜ ਹੋਈਆਂ ਉਹ ਹੋਈਆਂ 202। ਟਰਮੀਨੇਟਡ ਲਿਸਟਿੰਗ ਟੋਰਾਂਟੋ ਰੀਜਨਲ ਰੀਅਲ ਏਸਟੇਟ ਬੋਰਡ ਇਹਦਾ ਡੇਟਾ ਸ਼ੇਅਰ ਨਹੀਂ ਕਰਦਾ ਆਪਣੇ ਡੈਸ਼ਬੋਰਡ ਦੇ ਉੱਤੇ, ਪਰੰਤੂ 800 ਵੱਲੋਂ ਡੇਟਾ ਜਿਹੜਾ ਹੈਗਾ ਉਹ 174 ਦਾ ਦੱਸਿਆ ਗਿਆ। ਐਕਸਪਾਇਰਡ ਲਿਸਟਿੰਗਾਂ 61 ਟੋਰਾਂਟੋ ਰੀਜਨਲ ਰੀਅਲ ਏਸਟੇਟ ਬੋਰਡ ਦੀਆਂ ਨੇ ਤੇ 51 800 ਬੋਰਡ ਦੀਆਂ ਨੇ। ਉਸ ਤੋਂ ਇਲਾਵਾ ਸਸਪੈਂਡ ਹੋਈਆਂ ਲਿਸਟਿੰਗਾਂ 38 ਟਰੈਪ ਦੀਆਂ ਨੇ ਤੇ 20 ਜਿਹੜੀਆਂ ਨੇ ਆਪਣੇ 800 ਸਿਸਟਮ ਦੇ ਅੰਡਰ ਨੇ। ਕਲੋਜ਼ਡ ਡੀਲਾਂ ਦਾ ਡੇਟਾ ਸਾਡੇ ਟਰੈਪ ਦੇ ਡੇਟਾਬੇਸ ਤੇ ਨਹੀਂ ਗਾ, ਪਰ 800 ਦੇ ਉੱਤੇ ਨੰਬਰ ਦੇਖਦੇ ਅਸੀਂ 302 ਦਾ ਨੰਬਰ ਸਾਨੂੰ ਦਿਖਾਈ ਦਿੰਦਾ। 140 ਮਕਾਨਾਂ ਨੇ ਜਿਹੜੇ ਟੋਰਾਂਟੋ ਰੀਜਨਲ ਰੀਅਲ ਏਸਟੇਟ ਬੋਰਡ ਦੇ ਅੰਡਰ ਲਿਸਟ ਹੋਏ ਸੀਗੇ, ਉਹਨਾਂ ਨੇ ਕੀਮਤਾਂ ਥੱਲੇ ਸਿੱਟੀਆਂ। ਦੂਸਰੇ ਪਾਸੇ 141 ਤਕਰੀਬਨ ਇੱਕੋ ਜਿਹਾ ਨੰਬਰ ਹੀ ਹੈ ਜੀ। ਇਹ 800 ਦੇ ਸਿਸਟਮ ਅੰਡਰ ਪ੍ਰਾਈਸ ਡ੍ਰੌਪ ਹੋਏ, ਜਦ ਕਿ ਪ੍ਰਾਈਸ ਦੇ ਵਿੱਚ ਉਛਾਲ 39 ਲਿਸਟਿੰਗਾਂ ਦਾ ਆਇਆ, ਟਰੈਪ ਦੇ ਵਿੱਚ 9 ਦਾ ਆਇਆ 800 ਦੇ ਵਿੱਚ। ਇਹ ਡੇਟਾ ਜਿਹੜਾ ਅਸੀਂ ਹਮੇਸ਼ਾ ਇੱਕ ਜਿਹੜੀ ਹੈ ਡਿਸਕਲੇਮਰ ਦੇ ਨਾਲ ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਜਿਹੜਾ ਕਿ ਉਹ ਤੁਹਾਡੀ ਸਕਰੀਨ ਦੇ ਉੱਤੇ ਇਸ ਵਕਤ ਅਸੀਂ ਸਾਹਮਣੇ ਤੁਹਾਡੇ ਪੇਸ਼ ਕਰ ਦਿੱਤਾ ਕਿ ਸਾਡੇ ਪ੍ਰੋਗਰਾਮ 'ਚ ਡੇਟਾ ਡੀਮਡ ਰਿਲਾਇਬਲ ਹੈ ਜੀ, ਬਟ ਵੀ ਡੂ ਨਾਟ ਵਾਰੰਟ ਐਨੀ ਕਾਈਂਡ ਆਫ ਐਕੂਰੇਸੀ ਕਲੇਮ ਔਨ ਦੈਟ। ਥਰਡ ਪਾਰਟੀ ਦਾ ਡੇਟਾ, ਸੋ ਸਾਨੂੰ ਉਹਦੇ ਬਾਰੇ ਤੁਹਾਡੀ ਮਾਫੀ ਚਾਹੀਦੀ ਹੈ। ਸੋ ਵੈਦਰ ਵਾਰਨਿੰਗ ਜਿਹੜੀ ਹੈਗੀ ਹੈ April 2 ਤੋਂ 4 ਦੀ, ਉਹ ਕਹਿੰਦੇ ਹੈ ਜੀ ਬਹੁਤ ਹੀ ਜ਼ਿਆਦਾ ਵੈਦਰ ਖਰਾਬ ਹੋ ਸਕਦਾ, ਜਿਹਦੇ 'ਚ ਕਿ ਸਟਰੋਂਗ ਵਿੰਡਸ ਜਿਹੜੇ ਕਿ ਅਸੀਂ ਅੱਜ ਬਹੁਤ ਐਕਸਪੀਰੀਅੰਸ ਕੀਤੀਆਂ ਨੇ। ਰੇਨ ਐਂਡ ਪੋਟੈਂਸ਼ੀਅਲ ਫੋਰ ਵੈਟ ਸਨੋ ਫਰੋਮ ਟਿਊਜ਼ਡੇ ਥਰੂ ਥਰਸਡੇ। ਟਿਊਜ਼ਡੇ ਥਰਸਡੇ ਦੇ ਵਿੱਚ ਇਹ ਜਿਹੜਾ ਵੈਦਰ ਆ ਇਹ ਬੜਾ ਭੈੜਾ ਹੋ ਸਕਦਾ। ਸੋ ਲੈਟਸ ਹੋਪ ਕਿ ਅਸੀਂ ਸਾਰੇ ਜਾਣੇ ਸੇਫ ਰਹੀਏ ਇਸ ਹਾਲਾਤ ਦੇ ਵਿੱਚ। ਕੋਈ Colorado low is expected to begin affecting the region Tuesday। ਅਸੀਂ ਦੇਖ ਰਹੇ ਹਾਂ ਅੱਜ ਕੱਲ੍ਹ ਪਰਸੋਂ 3 ਦਿਨ ਸਾਨੂੰ ਜਦੋਂ ਅਸੀਂ ਸਵੇਰੇ CP24 ਦੇਖ ਰਹੇ ਸੀਗੇ ਤਾਂ ਉੱਥੇ ਰੇਨ ਦੇ ਆਈਕਨ ਜਿਹੜੇ ਆ ਛਾਲਾਂ ਮਾਰ ਰਹੇ ਸੀ, ਇਸ ਕਰਕੇ ਮੀਂਹ ਜਿਹੜਾ ਹੈਗਾ ਉਹ ਤੇ ਪੈਣਾ ਹੀ ਪੈਣਾ। ਕੂਲਰ ਏਅਰ ਆਏਗੀ ਜੀ, ਐਨਵਾਇਰਨਮੈਂਟ ਕੈਨੇਡਾ ਕਹਿੰਦਾ ਰੇਨ ਮਿਕਸ ਵਿਦ ਵੈਟ ਸਨੋ ਜਾਂ ਟ੍ਰਾਂਜੀਸ਼ਨ ਹੋ ਸਕਦੀ ਹੈ। ਸੋ ਮੁੱਦਾ ਇਹ ਹੈ ਕਿ ਜਿਹੜਾ ਇਹ ਵੈਦਰ ਇੰਨਾ ਤਿੱਖਾ ਹੋਣ ਲੱਗਾ, ਤੁਸੀਂ ਇਸ ਤੋਂ ਬਚ ਕੇ ਰਹੋ। ਸਟਰੋਂਗ ਵਿੰਡ ਜਿਹੜੀਆਂ ਨੇ those can be from 70 to 80 ਕਿਲੋਮੀਟਰਸ ਪਰ ਆਵਰ। ਜਿਹੜੇ ਖਾਸ ਕਰਕੇ ਇਲਾਕੇ ਲੇਕਸ ਦੇ ਨੇੜੇ ਆ, ਜਿਵੇਂ ਲੇਕ ਯੂਰੋਨ, ਜਾਰਜਨ ਬੇ। ਸੋ ਇਹ ਐਨਵਾਇਰਨਮੈਂਟ ਕੈਨੇਡਾ ਵੱਲੋਂ ਵਾਰਨਿੰਗ ਆ। ਅਸੀਂ ਇੱਕ ਵੈਦਰ ਚੈਨਲ ਦੇ ਤੌਰ 'ਤੇ ਤੁਹਾਡੇ ਨਾਲ ਗੱਲ ਨਹੀਂ ਕਰਨੀ ਚਾਹੁੰਦੇ, ਪਰ ਸਾਨੂੰ ਮਹਿਸੂਸ ਹੁੰਦਾ ਕਿ ਇਹ ਇੰਪੋਰਟੈਂਟ ਗੱਲਾਂ ਨੇ ਤੇ ਜੇ ਤੁਹਾਡੇ ਨਾਲ ਸਾਂਝੇ ਕਰ ਲਏ ਤਾਂ ਚੰਗੀ ਗੱਲ ਹੈ। ਦੂਸਰੀ ਗੱਲ ਜਿਹੜੀ ਤੁਹਾਡੇ ਨਾਲ ਕਰਨ ਲੱਗੇ ਆ ਕਿ ਜਿਹੜੀ ਨੀਅਰ ਟਰਮ ਇਨਫਲੇਸ਼ਨ ਐਕਸਪੈਕਟੇਸ਼ਨਸ ਹੈਗੀ ਆ ਉਹ ਹਾਲੇ ਵੀ ਜਿਹੜੀ ਹੈ ਬੜੀ ਹਾਈ ਆ। ਇਹ ਕਹਿੰਦਾ ਜੀ ਆਪਣਾ
ਕੈਨੇਡੀਅਨ ਮੌਰਗੇਜ ਟ੍ਰੈਂਡ ਦੀ ਰਿਪੋਰਟ ਹੈ ਇੱਕ, ਜਿਹਦੇ ਅੰਡਰ ਇਹ ਆਰਟੀਕਲ ਅਸੀਂ ਤੁਹਾਡੇ ਨਾਲ ਸਾਂਝਾ ਹੁਣ ਕਰਨ ਜਾ ਰਹੇ ਹਾਂ। ਸੋ ਇਸ ਆਰਟੀਕਲ ਦੇ ਹਿਸਾਬ ਨਾਲ ਉਹ ਕਹਿੰਦੇ ਜੀ ਜਿਹੜੀਆਂ ਬਿਜ਼ਨਸ ਦੇ ਵਿੱਚ ਜਿਹੜੀਆਂ ਇਨਫਲੇਸ਼ਨ ਐਕਸਪੈਕਟੇਸ਼ਨ ਹੈਗੀਆਂ ਨੇ ਉਹ ਤੇ ਥੱਲੇ ਡਿੱਗਦੀਆਂ ਜਾ ਰਹੀਆਂ, ਸਟੈਡਲੀ ਘਟ ਰਹੀਆਂ ਨੇ। ਪਰ ਜਿਹੜਾ ਕੰਜ਼ਿਊਮਰ ਹੈਗਾ, ਕੈਨੇਡੀਅਨ ਕੰਜ਼ਿਊਮਰ, ਉਹ ਐਕਸਪੈਕਟ ਕਰਦਾ ਕਿ ਇਹ ਜਿਹੜਾ ਪ੍ਰਾਈਸ ਆ ਨੀਅਰ ਟਰਮ ਦੇ ਵਿੱਚ ਇਹ ਐਲੀਵੇਟਡ ਹੀ ਰਹੇਗਾ। ਜਦੋਂ ਬਿਜ਼ਨਸ ਨੂੰ ਖੂਨ ਲੱਗ ਜੇ ਨਾ ਜੀ, ਤੇ ਉਹ ਤੋਂ ਆਜ਼ਾਦ ਹੋਣਾ ਇੰਨਾ ਸੌਖਾ ਕੰਮ ਨਹੀਂ ਹੈਗਾ। ਸੋ ਹੁਣ ਲੋਕਾਂ ਲਈ ਤਾਂ ਜਿਹੜੀਆਂ ਕੀਮਤਾਂ ਨੇ ਉਹ ਹਲੇ ਵੀ ਵਧੀਆਂ ਹੋਈਆਂ ਨੇ। ਜਿਹੜੀ ਚੀਜ਼ $4 ਦੀ 2 ਸਾਲ ਪਹਿਲਾਂ ਸੀਗੀ, ਅੱਜ ਉਹ $10 ਦੇ ਨੇੜੇ ਪੁੱਜੀ ਹੋਈ ਆ। ਬੈਂਕ ਆਫ ਕੈਨੇਡਾ ਨੇ 2 ਸਰਵੇ ਕਰਾਏ ਹੈ, ਤੇ ਉਹਨਾਂ ਦੇ ਇਸ ਸਰਵੇ ਦੇ ਹਿਸਾਬ ਨਾਲ ਜਿਹੜੀ ਹੈ ਓਵਰਆਲ ਇੰਪਰੂਵਮੈਂਟ ਤੇ ਸੈਂਟੀਮੈਂਟ 'ਚ ਹੋਈ ਹੈ ਇਨ ਫਸਟ ਕੁਆਰਟਰ ਐਮੰਗ ਬੋਥ ਕੰਜ਼ਿਊਮਰਸ ਐਂਡ ਬਿਜ਼ਨਸਿਸ। ਹਾਲਾਂਕਿ ਜਿਹੜਾ ਹਾਈ ਇੰਟਰਸਟ ਰੇਟ ਦਾ ਡਰੈਗ ਆ ਉਹ ਹਲੇ ਵੀ ਇਕੋਨਮੀ ਨੂੰ ਜਿਹੜਾ ਟਾਈਟ ਕਰਕੇ ਬੈਠਾ ਹੋਇਆ। ਜਿਹੜੀਆਂ ਉਹਨਾਂ ਦੀਆਂ ਫਾਈਨਿੰਗਸ ਨੇ ਉਹਨਾਂ ਦੇ ਵਿੱਚ ਬੈਂਕ ਨੇ ਰਿਪੋਰਟ ਕੀਤਾ ਕਿ ਜਿਹੜੇ ਕੰਜ਼ਿਊਮਰਸ ਹੈਗੇ ਆ ਉਹ ਜਾਂ ਤੇ ਕੰਸੀਡਰ ਕਰ ਰਹੇ ਆ ਜਾਂ ਪਲਾਨ ਕਰ ਰਹੇ ਆ ਮਕਾਨ ਖਰੀਦਣ ਲਈ ਇਨ ਦਾ ਨੈਕਸਟ 12 ਮੰਥਸ, ਅਗਲੇ 12 ਮਹੀਨਿਆਂ ਦੇ ਵਿੱਚ। ਇਹਦੇ ਬਾਰੇ ਅਸੀਂ ਗੱਲਬਾਤ ਤੁਹਾਡੇ ਨਾਲ ਅੱਗੇ ਜਾ ਕੇ ਜ਼ਰੂਰ ਕਰਾਂਗੇ। ਬਿਜ਼ਨਸਿਸ ਜਿਹੜੇ ਆ, ਜਿਵੇਂ ਤੁਹਾਡੇ ਨਾਲ ਅਸੀਂ ਗੱਲ ਸਾਂਝੀ ਕੀਤੀ ਆ, ਉਹਨਾਂ ਦੇ ਹਿਸਾਬ ਨਾਲ ਜਿਹੜਾ ਰੇਟ ਆ ਇਨਫਲੇਸ਼ਨ ਦਾ ਉਹ ਠੀਕ ਆ, ਇਟਸ ਓਕੇ। ਕਹਿੰਦੇ ਜੀ ਕੋਈ ਐਡੀ ਵੱਡੀ ਗੱਲ ਨਹੀਂ ਗੀ, ਵੀ ਆਰ ਫੈਂਟਾਸਟਿਕ ਵਿਦ ਦਿਸ, ਐਵਰੀਥਿੰਗ ਸੀਮਸ ਟੂ ਫਾਲ ਇਨ ਪਲੇਸ। ਇਹ ਬਿਜ਼ਨਸ ਦੀ ਸੋਚ ਹੈਗੀ ਆ। ਡਿਮਾਂਡ ਜਿਹੜੀ ਆ ਵੀਕ ਆ। ਬਿਜ਼ਨਸ ਲੀਡਰਸ ਰਿਪੋਰਟ a returning sense of optimism, particularly when it comes to business conditions, sales outlooks and employment intentions। ਇਹ ਜਿਹੜਾ Q1 ਦਾ ਬਿਜ਼ਨਸ ਆਊਟਲੁੱਕ ਸਰਵੇ ਹੈ, ਜਨਵਰੀ, ਫਰਵਰੀ, ਮਾਰਚ, ਉਹਦੀ ਇਹ ਡਿਟੇਲ ਰਿਪੋਰਟ ਹੈਗੀ ਆ। ਸੋ ਇਹਦੇ ਵਿੱਚ ਕੀ ਕੀਤਾ ਜੀ, ਉਹਨਾਂ ਨੇ ਸੀਨੀਅਰ ਮੈਨੇਜਮੈਂਟ ਜਿਹੜੀਆਂ ਕੋਈ 100 ਫਰਮਾਂ ਸੀਗੀਆਂ, ਉਹਨਾਂ ਦੇ ਸੀਨੀਅਰ ਮੈਨੇਜਮੈਂਟ ਦੀ ਉਹਨਾਂ ਨੇ ਇੰਟਰਵਿਊ ਕੀਤੀ, ਜਿਹਨੂੰ ਇੱਕ ਉਹਨਾਂ ਨੇ ਡੇਟਾ 'ਚ ਰਿਪੋਰਟ ਕੀਤਾ। ਸੋ ਉਹਨਾਂ ਦੀ ਜਿਹੜੀ ਉਹਨਾਂ ਨੂੰ ਕੋਟ ਕਰਨ ਲਈ ਆਪਾਂ ਗੱਲ ਕਰਾਂਗੇ ਐਜ਼ ਟੂ ਕੋਟ them, firms hampered by reduced consumer spending over the past 12 months expect their sales growth to increase over the next 12 months। ਇਹ ਉਹਨਾਂ ਦੀ ਇੱਕ ਪ੍ਰੋਜੈਕਸ਼ਨ ਹੈਗੀ ਆ ਕਿ ਸਾਡੀ ਜਿਹੜੀ ਗਰੋਥ ਹੈਗੀ ਆ ਉਹ ਵੱਧ ਸਕਦੀ ਹੈ ਆਉਣ ਵਾਲੇ ਅਗਲੇ 12 ਮਹੀਨਿਆਂ ਦੇ ਵਿੱਚ। ਦਿਸ ਇਜ਼ ਅ ਪੋਜ਼ਿਟਿਵ ਸੈਂਟੀਮੈਂਟ ਸ਼ੋਨ ਬਾਏ ਦੋਜ਼ ਬਿਜ਼ਨਸਿਸ। ਸੋ ਉਸ ਤੋਂ ਅੱਗੇ ਜੇ ਆਪਾਂ ਗੱਲ ਕਰੀਏ, ਰਿਪੋਰਟ ਦੇ ਵਿੱਚ ਲਿਖਿਆ ਗਿਆ ਕਿ ਅਮੰਗ ਬਿਜ਼ਨਸਿਸ ਐਂਟੀਸਪੇਟਿੰਗ ਦੈਟ ਦ ਸੇਲਸ ਗਰੋਥ ਵਿਲ ਇੰਪਰੂਵ ਇਨ ਦੀ ਨੈਕਸਟ ਈਅਰ। ਅੱਧੇ ਜਿਹੜੇ ਹੈਗੇ ਆ ਐਕਸਪੈਕਟ ਕਰਦੇ ਆ ਕਿ ਜਿਹੜੀ ਇੰਟਰਸਟ ਰੇਟ ਹੈਗੀ ਆ ਉਹ ਵੀ ਡਿਕਲਾਈਨ ਹੋਣਗੇ, ਵਿਚ ਇਜ਼ ਕੋਲ ਰਾਈਟ। ਤੇ ਇੰਟਰਸਟ ਡਿਕਲਾਈਨ ਹੋਣਗੇ ਤਾਂ ਇਕੋਨਮੀ ਜਿਹੜੀ ਹੈਗੀ ਆ ਜਾਂ ਹਾਊਸਿੰਗ ਮਾਰਕੀਟ ਜਿਹੜੀ ਹੈਗੀ ਆ ਇਹ ਜ਼ਰੂਰ ਉਛਾਲ ਦੇ ਵਿੱਚ ਜਾਏਗੀ। ਇਹਦੇ ਬਾਰੇ ਸਾਨੂੰ ਸਾਰਿਆਂ ਨੂੰ ਇਸ ਚੀਜ਼ ਦਾ ਅੰਦਾਜ਼ਾ ਹੈਗਾ ਕਿ ਦਿਸ ਇਜ਼ ਵਾਟ ਇਜ਼ ਗੋਇੰਗ ਟੂ ਹੈਪਨ ਵੈਨ ਦਾ ਰੇਟਸ ਕਮ ਡਾਊਨ। ਸੋ ਉਸ ਤੋਂ ਅੱਗੇ ਜੇ ਆਪਾਂ ਗੱਲ ਕਰਦੇ ਹਾਂ ਤੇ ਇਨਫਲੇਸ਼ਨ ਐਕਸਪੈਕਟੇਸ਼ਨ ਜਿਹੜੀਆਂ ਬਿਜ਼ਨਸ ਦੇ ਵਿੱਚ ਹੈਗੀਆਂ ਨੇ ਉਹ ਡਿਕਲਾਈਨ ਕਰਦੀਆਂ ਜਾ ਰਹੀਆਂ। ਕੁਆਰਟਰ ਜਿਹੜਾ ਹੈਗਾ ਜਿਹੜਾ ਲੰਘ ਕੇ ਗਿਆ, ਫਰਮਸ ਨੂੰ ਪਤਾ ਹੈ ਕਿ ਜਿਹੜੀ ਮੋਨਿਟਰੀ ਪਾਲਿਸੀ ਹੈਗੀ ਆ ਉਹ ਬਿਲਕੁਲ ਸਹੀ ਤੇ ਵਾਜਬ ਕੰਮ ਕਰਦੀ ਹੈ। ਜਿਹੜੇ ਪ੍ਰੈਸ਼ਰ ਸੀਗੇ ਇਨਫਲੇਸ਼ਨ ਦੇ, ਜਿਹੜੇ ਇਹਨੂੰ ਉੱਪਰ ਤੱਕ ਰਹੇ ਸੀਗੇ, ਉਹ ਘਟ ਗਏ ਆ। 27% ਫਰਮਾਂ ਇਹ ਸੋਚਦੀਆਂ ਨੇ ਕਿ ਇਨਫਲੇਸ਼ਨ ਜਿਹੜੀ ਹੈ ਉਹ 2% ਤੋਂ ਉੱਪਰ ਹੈਂਗ ਕਰੂਗੀ, ਅਰਾਊਂਡ 2% ਤੋਂ ਉੱਪਰ ਹੀ ਰਹੂਗੀ। ਠੀਕ ਹੈ, ਘੱਟੋ ਘੱਟ 3 ਸਾਲ ਵਾਸਤੇ। ਇਹ ਪਹਿਲਾਂ 37% ਸੀਗਾ, ਹੁਣ 27% ਹੋ ਗਿਆ। ਮਤਲਬ ਉਹ ਗਿਣਤੀ ਜਿਹੜੀ ਹੈ ਲੋਕਾਂ ਦੀ ਘਟ ਗਈ ਹੈ ਜਿਹੜੇ ਸੋਚਦੇ ਕਿ ਇਨਫਲੇਸ਼ਨ ਜ਼ਿਆਦਾ ਦੇਰ ਚੱਲੂਗੀ। ਫਰਵਰੀ ਦੇ ਵਿੱਚ ਕੈਨੇਡਾ ਦੀ ਹੈਡਲਾਈਨ ਇਨਫਲੇਸ਼ਨ ਰੇਟ ਜਿਹੜੀ ਹੈ 2.8 ਆਈ। ਨਾਓ ਵਿਦਿਨ ਦਾ ਬੈਂਕ ਆਫ ਕੈਨੇਡਾਜ਼ ਨਿਊਟਰਲ ਟਾਰਗੇਟ ਰੇਂਜ ਆਫ 2 to 3%। ਇਹ ਤਾਂ ਗੱਲ ਪੱਕੀ ਹੈ, ਅਸੀਂ ਸਾਰਿਆਂ ਨੇ ਦੇਖੀ ਖਬਰ ਕਿ ਜੀ ਜਿਹੜੀ 2.8 ਤੇ ਆਈ ਹੈ। ਸੋ ਦਿਸ ਇਜ਼ ਫੈਂਟਾਸਟਿਕ, ਦੇ ਡਿਡ ਸਮ ਗੁੱਡ ਵਰਕ ਐਂਡ ਦਾ ਰੇਟ ਹੈਜ਼ ਕਮ ਡਾਊਨ।
ਸੋ ਦੂਸਰੇ ਪਾਸੇ ਜੇ ਅਸੀਂ ਗੱਲ ਕਰਦੇ ਹਾਂ ਅੱਗੇ ਜਾ ਕੇ ਇਨਫਲੇਸ਼ਨ ਦੇ ਉੱਤੇ ਗੱਲ ਕਰਦੇ ਹਾਂ, ਸੋ ਜਿਹੜਾ ਕੰਜ਼ਿਊਮਰ ਆ ਉਹ ਇੱਦਾਂ ਐਕਸਪੈਕਟ ਨਹੀਂ ਕਰਦਾ, ਉਹ ਐਕਸਪੈਕਟ ਕਰਦਾ ਕਿ ਨੀਅਰ ਟਰਮ ਇਨਫਲੇਸ਼ਨ ਹੈਗੀ ਆ ਉਹ ਵਧੀ ਰਹੂਗੀ, ਜਦ ਕਿ ਬਿਜ਼ਨਸਿਸ ਪ੍ਰਾਈਸਿੰਗ ਬਿਹੇਵੀਅਰ ਇਜ਼ ਕੰਟੀਨਿਊ ਟੂ ਨਾਰਮਲਾਈਜ਼। ਬੈਂਕ ਆਫ ਕੈਨੇਡਾ ਨੇ ਆਪਣੀ ਰਿਪੋਰਟ 'ਚ ਲਿਖਿਆ, ਪਰ ਜਿਹੜੀ ਸਲੋ ਮੋਡਰੇਸ਼ਨ ਹੈਗੀ ਆ ਇਨ ਦਾ ਵੇਜ ਗਰੋਥ ਐਂਡ ਦਾ ਗ੍ਰੈਜੂਅਲ ਪਾਸ ਥਰੂ ਆਫ ਹਾਈ ਕਾਸਟਸ ਆਰ ਕੀਪਿੰਗ ਆਊਟਪੁੱਟ ਪ੍ਰਾਈਸਿਸ ਗਰੋਥ ਐਲੀਵੇਟਡ। ਕਿਉਂਕਿ ਜਿਉਂ-ਜਿਉਂ ਵੇਜਸ ਘਟਣਗੀਆਂ ਹੌਲੀ ਹੌਲੀ ਤਿਉਂ ਤੋਂ ਕੀਮਤਾਂ ਵੀ ਘਟਣਗੀਆਂ। ਫਿਲਹਾਲ ਬਿਜ਼ਨਸ ਦੇ ਕੋਲ ਬਹੁਤ ਏਰੀਆਜ਼ ਨੇ ਜਿੱਥੇ ਉਹ ਚੀਜ਼ਾਂ ਨੂੰ ਮੈਨੀਪੂਲੇਟ ਕਰ ਸਕਦੇ ਆ। ਐਵਰੀਥਿੰਗ ਇਜ਼ ਜਸਟੀਫਾਈਏਬਲ, ਦੈਟਸ ਵਾਈ ਪੀਪਲ ਰਨ ਬਿਜ਼ਨਸਿਸ। ਸੋ ਜਿਹੜਾ ਕੰਜ਼ਿਊਮਰ ਹੈਗਾ ਉਹਨਾਂ ਨੂੰ ਲੱਗਦਾ ਕਿ ਜਿਹੜੀ ਨੀਅਰ ਟਰਮ ਇਨਫਲੇਸ਼ਨ ਹੈਗੀ ਆ ਉਹ ਹਾਈ ਰਹੂਗੀ। ਕੰਜ਼ਿਊਮਰਸ ਫ੍ਰੀਕੁਐਂਟਲੀ ਰਿਪੋਰਟ ਕਰਦੇ ਆ ਕਿ ਉਹਨਾਂ ਦੇ ਜਿਹੜੇ ਆਪਣੇ ਐਕਸਪੀਰੀਅੰਸ ਹੈਗੇ ਜਿਹੜੇ ਪ੍ਰਾਈਜ਼ਸ ਦੇ ਨਾਲ ਹੈਗੇ ਆ ਕਿ ਵੈਨ ਦੇ ਸ਼ਾਪ ਇਜ਼ ਅ ਕੀ ਕੰਟਰੀਬਿਊਟਰ ਟੂ ਦੇਅਰ ਪਰਸੈਪਸ਼ਨ ਆਫ ਇਨਫਲੇਸ਼ਨ। 60% ਲੋਕਾਂ ਨੂੰ ਜਿਨ੍ਹਾਂ ਨੂੰ ਉਹਨਾਂ ਨੇ ਇੰਟਰਵਿਊ ਕੀਤਾ ਉਹਨਾਂ ਨੇ ਕਿਹਾ ਜੀ ਫੂਡ ਪ੍ਰਾਈਸਿਸ ਵੇਡ ਹੈਵੀਲੀ ਔਨ ਦੇਅਰ ਪਰਸੈਪਸ਼ਨ ਆਫ ਇਨਫਲੇਸ਼ਨ। ਆਮ ਬੰਦਾ ਤੇ ਫੂਡ ਪ੍ਰਾਈਸ ਨੂੰ ਦੇਖ ਕੇ ਪਰੇਸ਼ਾਨ ਹੁੰਦਾ ਨਾ ਜੀ। ਹੁਣ ਅਸੀਂ ਗੈਸ ਦੀ ਗੱਲ ਕਰਦੇ ਹਾਂ ਜਾਂ ਗਰੋਸਰੀ ਦੀ ਗੱਲ ਕਰਦੇ ਹਾਂ, ਦੋਜ਼ ਥਿੰਗਸ ਆਰ ਵੈਰੀ ਹਾਈ ਥੀਸ ਡੇਜ਼। ਸੋ someday we will see a drop, but when it might take a little longer. ਸੋ ਕੰਜ਼ਿਊਮਰਸ ਨੇ ਇਹ ਵੀ ਨੋਟ ਕੀਤਾ ਕਿ ਜਿਹੜੇ ਹਾਈ ਇੰਟਰਸਟ ਰੇਟਸ ਹੈਗੇ ਆ ਉਹ ਵੀ ਉਹਨਾਂ ਦੀ ਐਕਸਪੈਕਟੇਸ਼ਨ ਨੂੰ ਹਵਾ ਦੇ ਰਹੇ ਆ। ਅਤੇ ਹੁਣ ਬੈਂਕ ਆਫ ਕੈਨੇਡਾ ਨੂੰ ਚਾਹੀਦਾ ਕਿ ਆਪਣੇ ਰੇਟ ਜਿਹੜੇ ਆ ਉਹ ਥੱਲੇ ਕਰਨੇ ਸ਼ੁਰੂ ਕਰ ਦੇ। ਇਹ ਬੈਂਕ ਆਫ ਕੈਨੇਡਾ ਲਈ ਵੀ ਚੰਗਾ ਅਤੇ ਉਹਨਾਂ ਵਾਸਤੇ ਵੀ ਚੰਗਾ, ਲੋਕਾਂ ਵਾਸਤੇ ਵੀ। ਅਦਰਵਾਈਜ਼ ਕੀ ਹੈ ਕਿ ਇਹ ਜਿਹੜੀ ਪਸੂੜੀ ਪਈ ਹੋਈ ਹੈ ਕਿ ਹੂ ਗੋਜ਼ ਫਸਟ ਵਾਲਾ ਕੰਮ ਜਿਹੜਾ ਔਖਾ ਜਿਹਾ ਕੰਮ ਹੈ। ਸੋ ਦੂਸਰੇ ਪਾਸੇ ਕਹਿੰਦੇ ਜੀ ਜਿਹੜੇ ਨੈਗੇਟਿਵ ਇਫੈਕਟ ਆਫ ਇਨਫਲੇਸ਼ਨ ਅਤੇ ਹਾਈ ਇੰਟਰਸਟ ਰੇਟ ਔਨ ਦੇਅਰ ਸਪੈਂਡਿੰਗ ਜਿਹੜੇ ਲੋਕੀ ਮਹਿਸੂਸ ਕਰਦੇ ਆ, ਇਟ ਇਜ਼ ਰੀਅਲੀ ਹਿਊਜ। ਜਿਹੜੀ ਕਾਸਟ ਆਫ ਲਿਵਿੰਗ ਹੈਗੀ ਆ ਉਹਨਾਂ ਲਈ ਬੜਾ ਵੱਡਾ ਫਾਈਨੈਂਸ਼ੀਅਲ ਕੰਸਰਨ ਬਣ ਗਈ। ਅਸੀਂ ਪਿੱਛੇ ਜੇ ਡੇਟਾ ਤੁਹਾਡੇ ਨਾਲ ਸ਼ੇਅਰ ਕੀਤਾ ਸੀ ਜਿਹਦੇ ਵਿੱਚ ਇਹ ਦੱਸਿਆ ਗਿਆ ਸੀ ਕਿ 63% ਤੋਂ ਜ਼ਿਆਦਾ ਜਿਹੜੀ ਇਨਕਮ ਲੈ ਕੇ ਆਉਂਦੇ ਆ ਘਰ ਆਪਣੀ, ਉਹ ਜਿਹੜੀ ਆ ਹਾਊਸਿੰਗ ਕਾਸਟ ਵੱਲ ਇਸ ਵਕਤ ਜਾ ਰਹੀ ਆ। The share of consumer feeling worse off is slightly smaller than it was last quarter. ਗਿਣਤੀ ਘਟੀ ਹੈ ਪਰ ਲੋਕੀ ਹਾਲੇ ਵੀ ਸੋਚ ਰਹੇ ਆ। So a sign that the negative impact of inflation and interest rates are no longer broad based. That's fine. So ਹੁਣ ਲੋਕਾਂ ਨੂੰ ਜਦੋਂ ਪੁੱਛਿਆ ਗਿਆ ਕਿ ਤੁਸੀਂ ਮਕਾਨ ਖਰੀਦਣ ਬਾਰੇ ਕੀ ਸੋਚਦੇ ਹੋ, ਤੇ ਉਹਨਾਂ ਦੇ ਵਿੱਚ ਇੱਕ ਪਰਸੈਂਟੇਜ ਇਨਕਰੀਜ਼ ਹੋਈ ਆ ਰੈਸਪੋਂਡੈਂਟਸ ਦੀ ਜਿਹੜੇ ਕਹਿੰਦੇ ਆ ਕਿ ਉਹ ਆਪਣਾ ਮਕਾਨ ਜਾਂ ਕੰਡੋ ਆਉਣ ਵਾਲੇ ਸਾਲ ਦੇ ਵਿੱਚ ਖਰੀਦਣ ਲਈ ਬਿਲਕੁਲ ਉਤਸੁਕ ਹੈਗੇ ਆ, ਰੈਡੀ ਹੈਗੇ ਆ। 15% ਵਰਸਿਸ ਰਫਲੀ ਦਾ 2023 ਐਵਰੇਜ ਆਫ 13%। ਕਹਿੰਦੇ ਜੀ ਖਰੀਦਣਾ ਚਾਹੁੰਦੇ ਆ ਮਕਾਨ ਆਉਣ ਵਾਲੇ 12 ਮਹੀਨਿਆਂ ਦੇ ਵਿੱਚ। ਬੈਂਕ ਆਫ ਕੈਨੇਡਾ ਨੇ ਇਹ ਕੌਸ਼ਨ ਕੀਤੀ ਜਿਹੜਾ ਇਨਕਰੀਜ਼ ਆ ਲੋਕਾਂ ਦੀ ਤਾਦਾਦ ਦੇ ਵਿੱਚ ਫਰੋਮ 13% ਇਨ 2023 ਵਰਸਿਸ 15% ਇਨ ਦਾ ਫਸਟ ਕੁਆਰਟਰ ਆਫ ਦਿਸ ਈਅਰ। ਉਹ ਕਹਿੰਦੇ ਆ ਕਿ ਇਜ਼ ਡਰਿਵਨ ਇਨ ਪਾਰਟ ਬਾਈ ਨਿਊ ਕਮਰਸ ਹੂ ਟਿਪਿਕਲੀ have stronger buying intentions than other Canadians. ਠੀਕ ਹੈ ਨਾ ਜੀ, ਕਿਉਂਕਿ ਉਹ ਜ਼ਿਆਦਾ ਤਿਆਰ ਹੈ ਮਕਾਨ ਖਰੀਦਣ ਵਾਸਤੇ than the other people. ਸੋ ਇਹਨਾਂ ਨੂੰ ਵਿਚਾਰਿਆਂ ਨੂੰ ਇੰਨੀ ਇਕੋਨਮੀ ਦੀ ਸਮਝ ਵੀ ਨਹੀਂ ਹੈਗੀ। ਇਹਨਾਂ ਨੂੰ ਤਾਂ ਇਹ ਲੱਗਦਾ ਕਿ ਜਾ ਕੇ ਉੱਥੇ ਅਸੀਂ ਪਹਿਲਾ ਮਕਾਨ ਜਿਹੜਾ ਉਹ ਚੱਕ ਲੈਣਾ, ਚੱਕ ਲਓ, ਫੜ ਲਓ, ਚੱਕ ਲਓ ਕਰ ਦੇਣੀ ਆ। ਇਹਨਾਂ ਕਰਕੇ ਹੀ ਰੇਟ ਜਿਹੜੇ ਆ ਵੱਧ ਜਾਣੇ ਆ। ਸੋ ਜਿਹੜੀਆਂ ਮੌਰਗੇਜ ਹਾਈ ਕਾਸਟ ਹੈਗੀਆਂ ਨੇ, ਇਸ ਤੋਂ ਇਲਾਵਾ ਕੰਜ਼ਿਊਮਰ ਜਿਹੜੇ ਆ ਉਹ ਹਾਈ ਪ੍ਰਾਈਸ ਦੀ ਵੀ ਸ਼ਿਕਾਇਤ ਕਰਦੇ ਆ। ਲਿਮਿਟਡ ਸਪਲਾਈ ਅਤੇ ਕੰਸੀਡਰੇਬਲ ਡਿਫੀਕਲਟੀ ਫੋਰ ਰੈਂਟਰਸ ਟੂ ਸੇਵ ਅਪ ਏ ਡਾਊਨ ਪੇਮੈਂਟ ਐਜ਼ ਬੀਇੰਗ ਕੀ ਬੈਰੀਅਰਸ ਟੂ ਹੋਮ ਓਨਰਸ਼ਿਪ। ਹੁਣ ਜੇ ਤੁਹਾਡੀ ਤਨਖਾਹ ਦਾ, ਜੇ ਤੁਸੀਂ 10,000 ਕਮਾਉਂਦੇ ਹੋ ਅਤੇ ਉਹਦੇ 'ਚੋਂ $4,000 ਤੁਹਾਡਾ ਕਿਰਾਏ 'ਤੇ ਜਾ ਰਿਹਾ ਜਾਂ $3,000 ਕਿਰਾਏ 'ਤੇ ਜਾ ਰਿਹਾ, ਜਿਹੜਾ ਇੱਕ ਸਧਾਰਨ ਜਿਹਾ ਕਿਰਾਇਆ ਹੋ ਗਿਆ। ਜੇ ਅਸੀਂ 3 ਜਾਂ 4 ਬੈਡਰੂਮ ਦਾ ਅੱਪਰ ਲੈਵਲ ਰੈਂਟ ਕਰਦੇ ਹਾਂ 3500, 4800, 4000, ਅਤੇ ਬੇਸਮੈਂਟ ਦੇ ਕਿਰਾਏ ਜਿਹੜੇ ਆ 1800 ਤੋਂ ਲੈ ਕੇ 2200 ਤੱਕ ਚਲੇ ਗਏ ਆ। ਸੋ ਹੁਣ ਉਹ ਲੋਕੀ ਕਿੱਥੋਂ ਸੇਵ ਕਰਨ? ਉਹ ਟਾਪ ਆਫ ਦਾ
ਉਹਨਾਂ ਦੀਆਂ ਆਪਣੀਆਂ ਮੁਸ਼ਕਲਾਵਾਂ ਨੇ। ਇਮੀਗ੍ਰੈਂਟਸ ਨੂੰ ਇਹ ਵੀ ਦੇਖਣਾ ਪੈਂਦਾ ਕਿ ਪਿੱਛੋਂ ਜੇ ਪਰਿਵਾਰ ਤੋਂ ਕੋਈ ਮਾੜੀ ਖਬਰ ਆ ਗਈ ਤਾਂ ਕਿਸੇ ਨੇ ਬਾਹਰ ਇੱਕਦਮ ਭੱਜਣਾ ਪੈਣਾ। ਸੋ ਥਿੰਗਸ ਆਰ ਨਾਟ ਐਜ਼ ਰੋਜ਼ੀ ਐਜ਼ ਦੇ ਸ਼ੁੱਡ ਬੀ। ਸੋ ਪੀਪਲ ਆਰ ਰੀਅਲੀ ਸਟਕ ਵਿਦ ਦੇਅਰ ਲਾਈਫ ਸਟਾਈਲ ਦੀਸ ਡੇਜ਼। ਵਜ੍ਹਾ ਕੀ ਹੈ? ਵਜ੍ਹਾ ਇਹੀ ਹੈ ਕਿ ਲੋਕਾਂ ਨੂੰ ਅਪਰੂਵਲ ਲੈਣ 'ਚ ਮੁਸ਼ਕਲ ਆ ਰਹੀ। ਇੱਥੇ ਮੈਂ ਤੁਹਾਨੂੰ ਇਹ ਕਹੂੰਗਾ ਕਿ ਜੇ ਤੁਸੀਂ ਮੌਰਗੇਜ ਬਾਰੇ ਕੋਈ ਜਾਣਕਾਰੀ ਲੈਣੀ ਚਾਹੁੰਦੇ ਹੋ ਤਾਂ ਆਈ ਐਮ ਅਵੇਲੇਬਲ। ਗਿਵ ਮੀ ਅ ਕਾਲ। ਮੇਰਾ ਫੋਨ ਨੰਬਰ ਅਸੀਂ ਤੁਹਾਡੇ ਨਾਲ ਹਮੇਸ਼ਾ ਸਾਂਝਾ ਕਰਦੇ ਹਾਂ 6473332273। ਤੁਸੀਂ ਕਿਸੇ ਤਰ੍ਹਾਂ ਦੀ ਵੀ ਮੌਰਗੇਜ ਸੰਬੰਧੀ ਜਾਣਕਾਰੀ ਲੈਣੀ ਮੇਰੇ ਨਾਲ ਗੱਲ ਕਰ ਸਕਦੇ ਹੋ। ਮੈਂ ਇਹ ਸਾਰੀਆਂ ਪ੍ਰੋਡਕਟਸ ਜਿਹੜੇ ਨੇ ਇਹ ਸਪੋਰਟ ਕਰਦਾ। ਨਿਊ ਟੂ ਕੈਨੇਡਾ ਪ੍ਰੋਗਰਾਮ, ਸੈਲਫ ਐਮਪਲੋਇਡ ਮੌਰਗੇਜਿਸ, ਰੀਫਾਈਨੈਂਸ ਮੌਰਗੇਜਿਸ, ਡੈਟ ਕੰਸੋਲੀਡੇਸ਼ਨ ਮੌਰਗੇਜਿਸ, ਬੈਡ ਕ੍ਰੈਡਿਟ, private mortgages, second mortgages, home equity line of credit, farmlands, agricultural land, commercial and small business loan। ਤੁਸੀਂ ਸਾਨੂੰ ਕਿਸੇ ਵਾਸਤੇ ਵੀ ਰੀਚ ਆਊਟ ਕਰ ਸਕਦੇ ਹੋ। ਪਲਾਨਸ ਬਹੁਤ ਆ, ਕਸਟਮਾਈਜ਼ ਕੀਤੀਆਂ ਜਾਂਦੀਆਂ ਮੌਰਗੇਜ ਜਿਹੜੀਆਂ ਨੇ, ਕਿਉਂਕਿ ਪ੍ਰਾਈਵੇਟ ਸੈਕਟਰ ਦੇ ਵਿੱਚ ਇਟ ਇਜ਼ ਅ ਕਾਮਨ ਸੈਂਸ ਲੈਂਡਿੰਗ। ਸੋ ਜੇ ਤੁਸੀਂ ਮਕਾਨ ਲੈਣ ਲਈ ਸੋਚ ਰਹੇ ਹੋ, ਆਈ ਕੈਨ ਹੈਲਪ you realize that dream. So give me a shout at 6473332273 anytime you feel comfortable to talk. ਤੇ ਮੈਂ ਤੁਹਾਨੂੰ ਇਹ ਦੱਸ ਦਿਆਂ ਕਿ ਜਿਹੜੀ ਵੀ ਸਾਡੇ ਨਾਲ ਤੁਸੀਂ ਗੱਲਬਾਤ ਕਰਦੇ ਹੋ ਉਹ ਅਸੀਂ 100% ਕੌਨਫੀਡੈਂਸ਼ੀਅਲ ਰੱਖਦੇ ਹਾਂ। ਉਹ ਅਸੀਂ ਮਿਸਯੂਜ਼ ਵੀ ਨਹੀਂ ਕਰਦੇ। ਉਹ ਉਨੀ ਹੀ ਤੁਹਾਡੇ ਨਾਲ ਗੱਲ ਸ਼ੇਅਰ ਕੀਤੀ ਜਾਂਦੀ ਹੈ ਅੱਗੇ ਜਿੰਨੀ ਕਿ ਜ਼ਰੂਰਤ ਹੁੰਦੀ ਹੈ। Otherwise we do not share it with anyone else. So stay at ease. Your information is very well protected with us। ਕਿਉਂਕਿ ਸਾਨੂੰ ਵੈਸੇ ਵੀ ਜਿਹੜੀਆਂ ਨੇ ਸਾਡੇ ਤੇ ਇੰਨੀਆਂ ਰੈਗੂਲੇਸ਼ਨਸ ਲੱਗਦੀਆਂ ਨੇ ਕਿ ਸਾਨੂੰ ਪ੍ਰਾਈਵੇਸੀ ਨੂੰ 100% ਫੋਲੋ ਕਰਨਾ ਚਾਹੀਦਾ। ਸੋ ਇਹ ਸਾਡੀ ਰਿਪੋਰਟ ਤੁਹਾਨੂੰ ਕਿੱਦਾਂ ਲੱਗੀ? ਤੁਹਾਡੇ ਵਿਚਾਰ ਸਾਨੂੰ ਸੁਣਨ ਅਸੀਂ ਬਿਲਕੁਲ ਉਤਸੁਕ ਹਾਂ। ਸਾਨੂੰ ਤੁਸੀਂ ਫੋਨ ਕਰ ਸਕਦੇ ਹੋ 6473332273 ਦੇ ਉੱਤੇ and we can talk more about that. ਅੱਗੇ ਜਾ ਕੇ ਅਸੀਂ ਗੱਲ ਕਰਾਂਗੇ ਨੰਬਰ ਆਫ ਨੋਨ ਪਰਮਾਨੈਂਟ ਰੈਜ਼ੀਡੈਂਟ ਐਂਡ ਕੈਨੇਡਾਜ਼ ਇਕੋਨਮੀ। RBC ਦੀ ਰਿਪੋਰਟ ਹੈ ਜੀ, ਇਹ ਤੁਹਾਡੇ ਨਾਲ ਸਾਂਝੀ ਕਰਾਂਗੇ। ਛੋਟੀ ਜਿਹੀ ਬ੍ਰੇਕ ਲੈ ਕੇ ਜਾਇਓ ਨਾ, ਇੱਥੇ ਰਹੋ, ਅਸੀਂ ਮੁੜ ਕੇ ਹੁਣੇ ਵਾਪਸ ਆਏ। Are you thinking of selling your home? You are covered. From my experience of 14 plus years in the real estate industry, this is what I have come to know. There are three major concerns that any home seller would want their realtor to answer. Number one, how much is their home worth? Number two, how long will it take to sell their house? And number three, what will the agent do to make it sell? I have answers to all these questions. To schedule your one-on-one appointment, call me at 647-424-0358. Once again, Paul Chima, broker with Remax Prime Properties. My phone number to call is 647-424-0358. Call me now and get moving. Are you thinking of a career change or adding another one to your portfolio? Well, you are thinking right. Call Sarabjit Luddar at 416-879-3039 from Beyond Care Insurance Solutions. She also deals in life, long-term, travel, critical illness, disability insurance. Give her a call today at 416-879-3039. This is what we can tell you. She will always give you the right advice and help you find out if being an insurance advisor is your piece of cake. Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today.
ਜੇ ਤੁਸੀਂ ਬ੍ਰਿਟਿਸ਼ ਕੋਲੰਬੀਆ ਵਿੱਚ ਕੋਈ ਪ੍ਰਾਪਰਟੀ ਖਰੀਦਣੀ ਜਾਂ ਵੇਚਣੀ ਹੋਵੇ ਤਾਂ ਅੱਜ ਹੀ ਇੱਕ ਭਰੋਸੇਯੋਗ ਨਾਮ ਅੰਮ੍ਰਿਤਪਾਲ ਸੁਰਾ ਨੂੰ 7789991531 ਤੇ ਸੰਪਰਕ ਕਰੋ। ਉਹ ਐਬਟਸਫੋਰਡ, ਸਰੀ, ਕੋਕਿਟਲਮ, ਰਿਚਮੰਡ ਜਾਂ ਹੋਰ ਲਾਗ ਦੇ ਸ਼ਹਿਰਾਂ ਵਿੱਚ ਸੇਵਾਵਾਂ ਪ੍ਰਦਾਨ ਕਰਦੇ ਹਨ। ਇੱਕੋ ਇੱਕ ਭਰੋਸੇਯੋਗ ਨਾਮ ਅੰਮ੍ਰਿਤਪਾਲ ਸੁਰਾ 7789991531। Are you thinking of selling your home? You are covered. From my experience of 14 plus years in the real estate industry, this is what I have come to know. There are three major concerns that any home seller would want their realtor to answer. Number one, how much is their home worth? Number two, how long will it take to sell their house? And number three, what will the agent do to make it sell? I have answers to all these questions. To schedule your one-on-one appointment, call me at 647-424-0358. Once again, Paul Chima, broker with Remax Prime Properties. My phone number to call is 647-424-0358. Call me now and get moving. Are you thinking of a career change or adding another one to your portfolio? Well, you are thinking right. Call Sarabjit Luddar at 416-879-3039 from Beyond Care Insurance Solutions. She also deals in life, long-term, travel, critical illness, disability insurance. Give her a call today at 416-879-3039. This is what we can tell you. She will always give you the right advice and help you find out if being an insurance advisor is your piece of cake. Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today. ਜੇ ਤੁਸੀਂ ਬ੍ਰਿਟਿਸ਼ ਕੋਲੰਬੀਆ ਵਿੱਚ ਕੋਈ ਪ੍ਰਾਪਰਟੀ ਖਰੀਦਣੀ ਜਾਂ ਵੇਚਣੀ ਹੋਵੇ ਤਾਂ ਅੱਜ ਹੀ ਇੱਕ ਭਰੋਸੇਯੋਗ ਨਾਮ ਅੰਮ੍ਰਿਤਪਾਲ ਸੁਰਾ ਨੂੰ 7789991531 ਤੇ ਸੰਪਰਕ ਕਰੋ। ਉਹ ਐਬਟਸਫੋਰਡ, ਸਰੀ, ਕੋਕਿਟਲਮ, ਰਿਚਮੰਡ ਜਾਂ ਹੋਰ ਲਾਗ ਦੇ ਸ਼ਹਿਰਾਂ ਵਿੱਚ ਸੇਵਾਵਾਂ ਪ੍ਰਦਾਨ ਕਰਦੇ ਹਨ। ਇੱਕੋ ਇੱਕ ਭਰੋਸੇਯੋਗ ਨਾਮ ਅੰਮ੍ਰਿਤਪਾਲ ਸੁਰਾ 7789991531। PIS24 TV ਦੇ ਅਗਲੇ ਸੈਗਮੈਂਟ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜਿਵੇਂ ਤੁਸੀਂ ਸਾਡੀ ਸਕਰੀਨ ਤੇ ਦੇਖ ਰਹੇ ਹੋ, ਤੁਹਾਡੇ ਨਾਲ ਗੱਲ ਕਰਨੀ ਚਾਹਾਂਗੇ ਨੰਬਰ ਆਫ ਨੌਨ ਪਰਮਾਨੈਂਟ ਰੈਜ਼ੀਡੈਂਟ ਦਾ ਕੀ ਅਸਰ ਪੈਣਾ ਕੈਨੇਡੀਅਨ ਇਕੋਨਮੀ ਉੱਤੇ। ਤੁਸੀਂ ਕੀ ਸੋਚਦੇ ਹੋ? ਤੁਹਾਡੇ ਹਿਸਾਬ ਨਾਲ ਇਹ ਕਿੱਧਰ ਨੂੰ ਇਕੋਨਮੀ ਸ਼ਿਫਟ ਕਰ ਸਕਦੀ ਜਦੋਂ ਨੰਬਰ ਆਫ ਨੌਨ ਪਰਮਾਨੈਂਟ ਰੈਜ਼ੀਡੈਂਟ ਰਿਡਿਊਸ ਕੀਤਾ ਜਾਊਗਾ, ਜਦੋਂ ਕਿ ਪਿੱਛੇ ਜੇ ਇੰਟਰਨੈਸ਼ਨਲ ਸਟੂਡੈਂਟਸ ਦੀ ਜਿਹੜੀ ਗਿਣਤੀ ਆ, ਜਿਹੜਾ ਕੋਟਾ ਉਹਨੂੰ ਘਟਾਉਣ ਦੀਆਂ ਗੱਲਾਂ ਕੀਤੀਆਂ ਗਈਆਂ ਸੀਗੀਆਂ, ਅਤੇ ਤੁਹਾਨੂੰ ਕੀ ਲੱਗਦਾ ਕਿ ਉਹਨਾਂ ਦੇ ਨਾਲ ਇਕੋਨਮੀ ਉੱਤੇ ਕੀ ਫਰਕ ਪਊਗਾ? ਵਿਲ ਇਟ ਲੋਅਰ ਦ GDP or will it lower the per capita consumption or will it increase or decrease inflation? ਕਿ ਕੀ ਅਸਰ ਹੋਊਗਾ ਇਕੋਨਮੀ ਉੱਤੇ, ਉਹਦੇ ਬਾਰੇ ਤੁਹਾਡੀ ਕੀ ਸੋਚ ਕਹਿੰਦੀ ਹੈ? ਤੁਸੀਂ ਸਾਨੂੰ ਆਪਣਾ ਵਿਚਾਰ ਲਿਖ ਕੇ ਦੱਸ ਸਕਦੇ ਹੋ ਟਿਕਟੋਕ ਦੇ ਉੱਤੇ। ਅਸੀਂ ਆਪਣਾ ਇੱਥੇ ਸਿਸਟਮ ਦੇਖਿਆ ਜੀ, ਸਿੱਧੂ ਸਾਹਿਬ ਸਾਡੇ ਨਾਲ ਜੁੜੇ ਹੋਏ ਆ। ਸਿੱਧੂ ਸਾਹਿਬ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਪ੍ਰੋਗਰਾਮ 'ਚ ਆ ਕੇ ਰੁਕਣ ਦਾ ਥੋੜ੍ਹੀ ਦੇਰ ਲਈ। ਥੈਂਕ ਯੂ ਵੈਰੀ ਮਚ ਸਰ। ਕੋਈ ਸਵਾਲ ਹੋਵੇ ਤਾਂ ਜ਼ਰੂਰ ਸਾਨੂੰ ਲਿਖ ਦੇਣਾ। ਤੁਸੀਂ ਵੀ ਟਿਕਟੋਕ 'ਤੇ ਜਾ ਕੇ ਸਾਨੂੰ ਕੋਈ ਵੀ ਸਵਾਲ ਲਿਖ ਸਕਦੇ ਹੋ, ਅਤੇ ਜੇ ਸਾਡੀ ਪਹੁੰਚ 'ਚ ਹੋਇਆ ਜਵਾਬ ਜ਼ਰੂਰ ਦੇਵਾਂਗੇ। ਜੇ ਨਹੀਂ ਹੋਇਆ ਤਾਂ ਤੁਹਾਨੂੰ ਲੱਭ ਕੇ ਜਵਾਬ ਅਗਲੇ ਦਿਨ ਜ਼ਰੂਰ ਦੇਵਾਂਗੇ, ਕਿਉਂਕਿ ਹਰ ਇੱਕ ਬੰਦਾ ਹਰ ਇੱਕ ਚੀਜ਼ 'ਤੇ ਨਹੀਂ ਜਾਣ ਸਕਦਾ, ਜਿੰਨਾ ਮਰਜ਼ੀ ਪੜ੍ਹਿਆ ਲਿਖਿਆ ਕਿਉਂ ਨਾ ਹੋਵੇ।
So number of non-permanent residents and its effect on Canadian economy, ਇਹਦੇ ਬਾਰੇ ਜਿਹੜੀ RBC ਨੇ ਇੱਕ ਸਪੈਸ਼ਲ ਰਿਪੋਰਟ ਕੱਢੀ ਆ ਉਹਦੇ ਹਿਸਾਬ ਨਾਲ ਉਹ ਕਹਿੰਦੇ ਜੀ ਹਾਊ ਲੋਅਰਿੰਗ ਦ ਨੰਬਰ ਆਫ ਨਾਨ ਪਰਮਾਨੈਂਟ ਰੈਜ਼ੀਡੈਂਟਸ ਵਿਲ ਇੰਪੈਕਟ ਕੈਨੇਡਾਜ਼ ਇਕੋਨਮੀ। ਫੈਡਰਲ ਗਵਰਨਮੈਂਟ ਕੋਸ਼ਿਸ਼ ਕਰ ਰਹੀ ਹੈ ਕਿ ਜਿਹੜੇ ਨਾਨ ਪਰਮਾਨੈਂਟ ਰੈਜ਼ੀਡੈਂਟ ਹੈਗੇ ਆ ਉਹਨਾਂ ਦਾ ਜਿਹੜਾ ਅਰਾਈਵਲ ਰੇਟ ਆ ਉਹਨੂੰ ਥੋੜ੍ਹਾ ਜਿਹਾ ਘਟਾਇਆ ਜਾਏ, ਕਿਤੇ ਵੱਧ ਵੀ ਘਟਾਇਆ ਜਾਊਗਾ, ਕਿਤੇ ਘੱਟ ਵੀ ਘਟਾਇਆ ਜਾਊਗਾ। ਸੋ ਉਹਦੇ ਨਾਲ ਜਿਹੜੀ ਗ੍ਰੋਸ ਡੋਮੈਸਟਿਕ ਪ੍ਰੋਡਕਟ ਹੈਗੀ ਆ ਇਟ ਮਾਈਟ ਗੈਟ ਸਲੋ ਡਾਊਨ। ਇਹ ਗੱਲ ਹੋ ਰਹੀ ਹੈ 2025 ਦੇ ਹਿਸਾਬ ਨਾਲ ਜਾਂ ਉਸ ਤੋਂ ਅੱਗੇ ਜਾ ਕੇ ਕਿ ਜਦੋਂ ਨੰਬਰ ਆਫ ਨਾਨ ਪਰਮਾਨੈਂਟ ਰੈਜ਼ੀਡੈਂਟ ਨੂੰ ਘਟਾਇਆ ਜਾਏਗਾ ਤਾਂ ਇਹਦਾ ਅਸਰ GDP ਤੇ ਪਊਗਾ, ਜਿਹੜੀ ਸਲੋ ਡਾਊਨ ਹੋ ਸਕਦੀ ਹੈ 2025 ਐਂਡ ਬਿਯੋਂਡ। ਠੀਕ ਹੈ ਜੀ। ਦੂਸਰੇ ਪਾਸੇ ਇੱਕ ਸੋਚ ਜਿਹੜੀ ਹੈਗੀ ਹੈ ਇਹ ਵੀ ਹੈਗੀ ਹੈ ਕਿ ਜਿਹੜੀ ਪਰ ਕੈਪੀਟਾ ਗ੍ਰੋਸ ਡੋਮੈਸਟਿਕ ਪ੍ਰੋਡਕਟ ਹੈਗੀ ਆ ਤੇ ਜਿਹੜਾ ਅਨਐਮਪਲੋਇਮੈਂਟ ਰੇਟ ਆ, ਜਿਹੜਾ ਬ੍ਰੌਡਰ ਇਨਫਲੇਸ਼ਨ ਪ੍ਰੈਸ਼ਰ ਹੈਗਾ ਜਾਂ ਇੰਟਰਸਟ ਰੇਟ ਐਕਸਪੈਕਟੇਸ਼ਨ ਹੈਗੀਆਂ ਨੇ, ਇਹਨਾਂ ਨੂੰ ਕੋਈ ਐਡਾ ਵੱਡਾ ਫਰਕ ਨਹੀਂ ਪੈਣਾ। ਇਹਦੇ ਬਾਰੇ ਅੱਗੇ ਡਿਟੇਲ ਚੱਲ ਕਰੀਏ ਤਾਂ ਬੜਾ ਕੁਝ ਇਹਦੇ ਬਾਰੇ ਕਿਹਾ ਗਿਆ, ਪਰ ਮੈਂ ਕੋਸ਼ਿਸ਼ ਕਰੂੰਗਾ ਕਿ ਜਿੰਨਾ ਅਸੀਂ ਇਹਨੂੰ ਸਿੰਪਲ ਰੱਖ ਸਕੀਏ ਓਨਾ ਹੀ ਰੱਖਿਆ ਜਾਏ। ਕਹਿੰਦੇ ਆ ਸਲੋਅਰ ਨਾਨ ਪਰਮਾਨੈਂਟ ਰੈਜ਼ੀਡੈਂਟਸ ਅਰਾਈਵਲ ਰਿਜ਼ਲਟ ਇਨ ਐਨ ਓਲਡਰ ਕੈਨੇਡੀਅਨ ਪਾਪੂਲੇਸ਼ਨ, ਕਿਉਂਕਿ ਇੱਥੋਂ ਦੇ ਜਿਹੜੇ ਬੰਦੇ ਆ ਉਹ ਬੁੜੇ ਹੁੰਦੇ ਜਾ ਰਹੇ ਆ। ਇੱਕ ਰਿਪੋਰਟ ਸੀਗੀ ਕਿ 2026 ਦੇ ਵਿੱਚ ਕਿ 25 ਦੇ ਵਿੱਚ ਜਿੰਨੇ ਵੀ ਇਮੀਗ੍ਰੈਂਟਸ ਹੈਗੇ ਆ ਉਹ ਸਿਰਫ ਉਹੀ ਕੰਮ ਕਰਨਗੇ, ਬਾਕੀ ਜਿਹੜੀ ਇੱਥੋਂ ਦੀ ਪਾਪੂਲੇਸ਼ਨ ਹੈ ਉਹ ਤਾਂ ਜ਼ੀਰੋ ਹੋ ਜਾਣੀ ਹੈ ਜਿਹੜੀ ਕੰਮ ਕਰਨ ਵਾਲੀ ਲੇਬਰ ਫੋਰਸ ਦੇ ਵਿੱਚ। ਹੁਣ ਇਹਨਾਂ ਨੇ ਗਿਣਤੀ ਕਢਾਉਣੀ ਸ਼ੁਰੂ ਕੀਤੀ, ਉਹਦੇ ਨਾਲ ਕੀ ਹੈ ਕਿ ਜਿਹੜੀ ਏਜਿੰਗ ਪਾਪੂਲੇਸ਼ਨ ਹੋ ਰਹੀ ਤਾਂ ਉਹ ਏਜ ਹੋ ਹੀ ਰਹੀ ਹੈ, ਉਹਨਾਂ ਤਾਂ ਲੇਬਰ ਦੇ ਵਿੱਚੋਂ ਨਿਕਲਣਾ। ਸੋ ਇਹਦਾ ਮਤਲਬ ਹੈ ਕਿ ਘੱਟ ਤੋਂ ਘੱਟ ਲੋਕ ਜਿਹੜੇ ਲੇਬਰ 'ਚ ਰਹਿਣੇ ਸ਼ੁਰੂ ਹੋ ਜਾਣਗੇ ਅਤੇ ਉਹਦੇ ਨਾਲ ਕੀ ਹੈ ਜਿਹੜਾ ਗੌਰਮੈਂਟ ਦਾ ਰੈਵਨਿਊ ਬੇਸ ਹੈਗਾ ਉਹ ਵੀ ਸਲੋ ਹੁੰਦਾ ਜਾਣਾ। ਸੋ ਪੇ ਆਫ ਜਿਹੜਾ ਇਸ ਪਾਲਿਸੀ ਦੇ ਉੱਤੋਂ ਹੋਣਾ, ਬੈਨੀਫਿਟ ਕੀ ਹੋਣਾ ਪਾਲਿਸੀ ਦਾ ਕਿ ਜਦੋਂ ਇਹ ਨਾਨ ਪਰਮਾਨੈਂਟ ਰੈਜ਼ੀਡੈਂਟ ਦੀ ਗਿਣਤੀ ਘਟਾਉਣਗੇ ਅਤੇ ਉਹਦੇ ਨਾਲ ਫਰਕ ਇਹ ਪਊਗਾ ਕਿ ਕੁਝ ਸੈਕਟਰ ਜਿਹੜੇ ਕਿ ਲੈਗਡ ਚੱਲ ਰਹੇ ਆ। ਲੈਗਡ ਦਾ ਮਤਲਬ ਕਿ ਭਾਈ ਕਿਸ ਕੇ ਚੱਲ ਰਹੇ ਆ। ਫਿਲਹਾਲ ਜਿਵੇਂ ਮਕਾਨਾਂ ਦੀ ਗੱਲ ਕਰੀਏ, ਤੁਹਾਨੂੰ ਪਤਾ ਹਾਊਸਿੰਗ ਦੇ ਉੱਤੇ ਪ੍ਰੈਸ਼ਰ ਕਿੰਨਾ ਪਿਆ ਹੋਇਆ ਅੱਜ ਦੀ ਡੇਟ ਦੇ ਵਿੱਚ। ਪਿੱਛੇ ਜੇ ਤਾਂ ਇਹਨਾਂ ਨੇ ਸਾਰਾ ਬਲੇਮ ਹੀ ਇੰਟਰਨੈਸ਼ਨਲ ਸਟੂਡੈਂਟ ਦੇ ਸਿੱਟ ਦਿੱਤਾ ਸੀਗਾ, ਮੁੰਬਈ ਕੇ ਭਾਈ ਲੋਕ ਵੈਲਕਮ ਜੀ। ਸੋ ਇਹਨਾਂ ਨੇ ਸਾਰਾ ਜਿਹੜਾ ਲੋਡ ਆ ਉਹ ਸਿੱਟ ਦਿੱਤਾ ਸੀਗਾ ਸਟੂਡੈਂਟ ਦੇ ਉੱਤੇ ਕਿ ਇਹਨਾਂ ਦੇ ਕਰਕੇ ਮਕਾਨ ਮਹਿੰਗੇ ਹੋਏ ਆ, ਇਹਨਾਂ ਕਰਕੇ ਹੀ ਸਪਲਾਈ ਘਟੀ ਹੈ, ਇਹਨਾਂ ਕਰਕੇ ਹੀ ਇੰਟਰਸਟ ਰੇਟ ਵਧੇ ਆ। ਸੋ ਹੁਣ ਜਦੋਂ ਕਹਿੰਦੇ ਉਹ ਘਟਾਉਣਗੇ ਤਾਂ ਉਹਦੇ ਨਾਲ ਜਿਹੜੀ ਲੋਕਾਂ ਨੂੰ ਹੋਰ ਮਕਾਨਾਂ ਦੀ ਅਵੇਲੇਬਿਲਿਟੀ ਹੋਣੀ ਸ਼ੁਰੂ ਹੋ ਜਾਊਗੀ। ਇਹ ਕੁਦਰਤੀ ਗੱਲ ਹੈ, ਜਦੋਂ ਲੋਕੀ ਬਾਹਰੋਂ ਜ਼ਿਆਦਾ ਨਹੀਂ ਆਉਣਗੇ ਤੇ ਤੁਹਾਨੂੰ ਵੀ ਜ਼ਿਆਦਾ ਮਕਾਨ ਨਹੀਂ ਬਣਾਉਣੇ ਪੈਣੇ। ਉਹਦੇ ਨਾਲ ਕੀ ਹੈ ਜਿਹੜਾ ਹਾਊਸਿੰਗ ਦੇ ਉੱਤੇ ਪ੍ਰੈਸ਼ਰ ਹੈ ਉਹ ਹੌਲੀ ਹੌਲੀ ਘਟਣਾ ਸ਼ੁਰੂ ਹੋ ਜਾਣਾ, ਵਿਚ ਇਜ਼ ਵੈਰੀ ਲੌਜੀਕਲ। ਇਸ ਤੋਂ ਇਲਾਵਾ ਕਿਉਂਕਿ ਕੰਸਟਰਕਸ਼ਨ ਦੇ ਉੱਤੇ ਵੀ ਜਿਹੜਾ ਫਰਕ ਪੈ ਜਾਣਾ, ਕੰਸਟਰਕਸ਼ਨ ਉੱਤੇ ਵੀ ਥੋੜ੍ਹਾ ਪ੍ਰੈਸ਼ਰ ਜਿਹੜਾ ਲੋ ਹੋ ਜਾਣਾ। ਫਿਰ ਜਿਹੜੇ ਅਫੋਰਡੇਬਿਲਿਟੀ ਲੈਵਲ ਜਿਹੜੇ ਬੜੇ ਡਿਟੀਰੀਓਰੇਟ ਹੋਏ ਆ, ਉਹ ਕਹਿੰਦੇ ਆ ਗਿਣਤੀ ਘਟਾਉਣ ਨਾਲ ਉਹ ਵੀ ਹੌਲੀ ਹੌਲੀ ਜਿਹੜੇ ਆ ਉਹ ਠੀਕ ਹੋਣੇ ਸ਼ੁਰੂ ਹੋ ਜਾਣੇ। ਇਹ ਸੋਚ ਆ ਸਰਕਾਰ ਦੀ। ਪ੍ਰੋਜੈਕਸ਼ਨ ਇਹਨਾਂ ਦੀ ਇਹ ਕਹਿੰਦੀ ਆ ਕਿ ਇਸ ਵਕਤ ਜਿਹੜਾ ਪਰਸੈਂਟ ਪਾਪੂਲੇਸ਼ਨ ਚੇਂਜ ਹੈਗਾ 2.27 ਜੁਲਾਈ ਤੋਂ ਸੀਗਾ, ਜੁਲਾਈ ਦੇ ਵਿੱਚ ਇਨਕਰੀਜ਼ ਸੀਗਾ ਨੰਬਰ ਇਹ। ਉਸ ਤੋਂ ਬਾਅਦ ਕਹਿੰਦੇ ਆ ਕਿ ਇਹ ਨੰਬਰ ਜਿਹੜੇ ਆ ਇਹ ਸੌਫਟ ਹੁੰਦੇ ਜਾਣੇ ਆ ਕਿ ਅੱਗੇ ਜਾ ਕੇ ਤੁਸੀਂ ਕਹਿ ਲਓ, ਹੁਣ ਆਪਾਂ ਜੁਲਾਈ ਦੀ ਗੱਲ ਕਰੀਏ ਕਿ ਜੁਲਾਈ 'ਚ ਤਕਰੀਬਨ 0.5% ਰਹਿ ਜਾਣੀ ਹੈ ਜਿਹੜੀ ਆਮਦ ਹੋਣੀ ਹੈ। ਉਸ ਤੋਂ ਇਹ ਘਟਦੀ ਇੱਕ ਪੁਆਇੰਟ 'ਤੇ ਜਾ ਕੇ ਜਨਵਰੀ 2025 ਦੇ ਵਿੱਚ ਇਹ ਜ਼ੀਰੋ 'ਤੇ ਆ ਜਾਣੀ ਹੈ। ਇਹ ਇਹਨਾਂ ਦੇ ਪ੍ਰੋਜੈਕਸ਼ਨ ਨੇ ਜੀ ਕੀ ਕਰਨਾ। ਫਿਰ ਇਹ ਨੈਗੇਟਿਵ ਹੋ ਜਾਣੀ ਹੈ ਜੀ ਜਾ ਕੇ ਜਨਵਰੀ 2026 'ਚ, 1 ਸਾਲ ਬਾਅਦ ਕਹਿੰਦੇ ਆ ਜੀ ਅਸੀਂ ਇਹਨੂੰ ਤਕਰੀਬਨ 1% ਥੱਲੇ ਲੈ ਜਾਣਾ ਕਿ ਅਸੀਂ ਪਾਪੂਲੇਸ਼ਨ ਨੂੰ ਜਿਹੜੀ ਨਾਨ ਪਰਮਾਨੈਂਟ ਰੈਜ਼ੀਡੈਂਟ ਆ ਉਹਨਾਂ ਦੀ ਗਿਣਤੀ ਜਿਹੜੀ ਆ ਉਹ ਅਸੀਂ ਘਟਾਉਣੀ ਸ਼ੁਰੂ ਕਰ ਦੇਣੀ ਆ।
ਤੇ ਜਨਵਰੀ ਤੋਂ ਬਾਅਦ 2026 ਤੋਂ ਬਾਅਦ ਫਿਰ ਇਹ ਹੌਲੀ ਹੌਲੀ ਉੱਪਰ ਜਾਣਗੇ ਤੇ 2028 ਜੁਲਾਈ ਦੇ ਵਿੱਚ ਇਹਨਾਂ ਦੀ ਪ੍ਰੋਜੈਕਸ਼ਨ ਕਹਿੰਦੀ ਆ ਕਿ ਜਿਹੜੇ ਨਾਨ ਪਰਮਨੈਂਟ ਰੈਜ਼ੀਡੈਂਟ ਇਮੀਗ੍ਰੈਂਟਸ ਹੈਗੇ ਆ ਉਹ ਜਾ ਕੇ 0% ਤੇ 2028 ਚ ਆਉਣਗੇ। ਮਤਲਬ ਪਹਿਲਾਂ ਤਾਂ 25, ਫਿਰ ਉਸ ਤੋਂ ਬਾਅਦ 2028, 25, 26, 27, 28 3 ਸਾਲ ਤੇ 3 ਸਾਲ ਉਹਨੇ ਤਕਰੀਬਨ 1% ਥੱਲੇ ਲਿਜਾ ਕੇ ਫਿਰ ਇਹਨੂੰ ਬੇਸ ਲਾਈਨ ਤੇ ਲੈ ਕੇ ਆਉਣਗੇ ਤੇ ਫਿਰ ਉਸ ਤੋਂ ਬਾਅਦ ਦੇਖਣਗੇ ਕਿ ਕਿੱਧਰ ਨੂੰ ਜਾਣਾ। ਇਹ ਇਹਨਾਂ ਦੀ ਜਿਹੜੀ ਹੈ ਇਹ ਚੇਂਜ ਇਨ ਨਾਨ ਪਰਮਨੈਂਟ ਰੈਜ਼ੀਡੈਂਟਸ ਐਜ਼ ਪਰਸੈਂਟ ਆਫ ਪਾਪੂਲੇਸ਼ਨ ਦੀ ਗੱਲ ਆਪਾਂ ਕਰ ਰਹੇ ਹਾਂ। ਸੋ ਜਦੋਂ ਨਾਨ ਪਰਮਨੈਂਟ ਰੈਜ਼ੀਡੈਂਟ ਦਾ ਅਰਾਈਵਲ ਸਲੋ ਹੁੰਦਾ ਤੇ ਕੈਨੇਡੀਅਨ ਪਾਪੂਲੇਸ਼ਨ ਨੇ ਬੁੜੇ ਤਾਂ ਹੋਣਾ ਹੀ ਹੋਣਾ, ਉਹਦੇ ਨਾਲ ਇਹਨਾਂ ਦੀ ਜਿਹੜੀ ਲੇਬਰ ਪਾਰਟਿਸਪੇਸ਼ਨ ਹੈ ਉਹ ਘਟ ਜਾਣੀ ਹੈ। ਬੇਬੀ ਬੂਮਰ ਦੀ ਜਿਹੜੀ ਵੇਵ ਹੈਗੀ ਆ ਰਿਟਾਇਰਮੈਂਟ ਦੀ ਉਹ ਬੜੀ ਤੇਜ਼ ਹੋ ਜਾਣੀ ਹੈ। ਭਰਤੀ ਹੋਣੀ ਨਹੀਂ, ਬੰਦੇ ਲੱਭਣੇ ਨਹੀਂ, ਜਿਹੜੇ ਪੁਰਾਣੇ ਆ ਉਹਨਾਂ ਨੇ ਰਿਟਾਇਰ ਹੋਈ ਜਾਣਾ, ਜੋਬਾਂ ਕਿੱਥੋਂ ਭਰਨਗੇ। ਇਹ ਸਾਰਾ ਜਿਹੜਾ ਅਸਰ ਆ ਇਕੋਨਮੀ ਤੇ ਕਈ ਤਰੀਕੇ ਨਾਲ ਪਊਗਾ। ਪਰ ਇਹਦੇ ਬਾਵਜੂਦ ਵੀ ਉਹ ਇਹ ਕਹਿੰਦੇ ਆ ਕਿ GDP ਨੂੰ ਟੱਚ ਨਹੀਂ ਹੋ ਸਕਦਾ, ਅਨਐਮਪਲੋਇਮੈਂਟ ਰੇਟ ਨੂੰ ਫਰਕ ਨਹੀਂ ਪੈਣਾ, ਇਨਫਲੇਸ਼ਨ ਪ੍ਰੈਸ਼ਰ ਨੂੰ ਫਰਕ ਨਹੀਂ ਪੈਣਾ, ਇੰਟਰਸਟ ਰੇਟ ਐਕਸਪੈਕਟੇਸ਼ਨ ਨੂੰ ਫਰਕ ਨਹੀਂ ਪੈਣਾ, ਸਿਗਨੀਫੀਕੈਂਟ ਫਰਕ ਨਹੀਂ ਪੈਣਾ। ਵੀ ਆਰ ਆਲ ਗੁੱਡ ਸੋ ਫਾਰ ਐਜ਼ ਦੀਸ ਥਿੰਗਸ ਆਰ ਕੰਸਰਨ। ਸੋ ਇਹਨਾਂ ਦੀ ਇੱਕ ਛੋਟੀ ਜਿਹੀ ਰਿਪੋਰਟ ਹੈ, ਜੇ ਤੁਸੀਂ ਇਹਦੇ ਬਾਰੇ ਡਿਟੇਲ 'ਚ ਪੜ੍ਹਨਾ ਚਾਹੁੰਦੇ ਹੋ ਤੇ ਤੁਸੀਂ RBC ਇਕੋਨਮੀ ਦਾ ਆਰਟੀਕਲ ਸਰਚ ਕਰ ਸਕਦੇ ਹੋ। ਉੱਥੇ ਤੁਹਾਨੂੰ ਇਹ ਡੇਟਾ ਜਿਹੜਾ ਸਾਰਾ ਹੂਬਹੂ ਮਿਲ ਜਾਏਗਾ। ਤੇ ਕੋਈ ਤੁਹਾਡੇ ਕੋਲ ਜੇ ਕੁਐਸਚਨ ਹੋਵੇ ਤਾਂ ਸਾਨੂੰ ਤੁਸੀਂ ਆ ਕੇ ਪੁੱਛ ਸਕਦੇ ਹੋ। ਅਗਲੀ ਗੱਲ ਅਸੀਂ ਤੁਹਾਡੇ ਨਾਲ ਕਰਨੀ ਚਾਹਾਂਗੇ ਕਿ ਇਹ ਸੈਂਡਵਿਚ ਕੇਅਰ ਗਿਵਰ, ਬੂਮਰ ਦੀ ਗੱਲ ਚੱਲਦੀ ਸੀਗੀ, ਬੂਮਰ ਤੇ ਚਲੇ ਗਏ ਹਾਂ। ਸੈਂਡਵਿਚ ਕੇਅਰ ਗਿਵਰ ਕੀ ਚੀਜ਼ ਹੈ? ਇਹਦੇ ਬਾਰੇ ਸਟੈਟਿਸਟਿਕਸ ਕੈਨੇਡਾ ਨੇ ਇੱਕ ਡੇਟਾ ਪੇਸ਼ ਕੀਤਾ, ਇੱਕ ਚਾਰਟ। ਅਸੀਂ ਤੁਹਾਡੇ ਨਾਲ ਹਮੇਸ਼ਾ ਇੱਕ ਚਾਰਟ ਸ਼ੇਅਰ ਕਰਦੇ ਹਾਂ ਕਿ ਇਹ ਜਿਹੜੇ ਸੈਂਡਵਿਚ ਕੇਅਰ ਗਿਵਰ ਕੈਨੇਡਾ ਦੇ ਵਿੱਚ ਹੈ ਤੇ ਹੈ ਕੌਣ। ਠੀਕ ਹੈ ਨਾ ਜੀ। ਹੁਣ ਇਹਦੀ ਜਿਹੜੀ ਡੈਫੀਨੇਸ਼ਨ ਦਿੱਤੀ ਗਈ ਆ ਉਹ ਇਹ ਦਿੱਤੀ ਗਈ ਹੈ ਕਿ ਸੈਂਡਵਿਚ ਕੇਅਰ ਗਿਵਰਸ ਆਰ ਪੀਪਲ। ਮੇਰੇ ਤੋਂ ਇੱਥੇ ਸਕਰੀਨ ਦੇ ਉੱਤੇ ਲਗਾਈ ਨਹੀਂ ਜਾਣੀ, ਜੇ ਮੈਂ ਲਗਾ ਵੀ ਦੇਵਾਂ ਤਾਂ ਮੈਨੂੰ ਲੱਗਦਾ ਕਿ ਇਹਨੇ ਪੂਰਾ ਫਿੱਟ ਨਹੀਂ ਬੈਠਣਾ। ਬਟ ਐਨੀਵੇਜ਼ ਸੈਂਡਵਿਚ ਕੇਅਰ ਗਿਵਰ ਉਹ ਬੰਦੇ ਹੈ ਜਿਨ੍ਹਾਂ ਨੇ ਕੈਨੇਡੀਅਨ ਸੋਸ਼ਲ ਸਰਵੇ, ਕੋਈ ਵੇਵ 6 ਕਹੀ ਜਾਂਦੀ ਹੈ, ਉਹਦੇ ਵਿੱਚ ਪਾਰਟਿਸਿਪੇਟ ਕੀਤਾ ਤੇ ਉਹਨਾਂ ਨੇ ਕਿਹਾ ਕਿ ਦੇ ਪ੍ਰੋਵਾਈਡਡ ਅਨਪੇਡ ਕੇਅਰ ਟੂ ਪੀਪਲ ਅੰਡਰ 15 years of age and people 15 years and older who had a long-term condition, disability or problem related to aging in the previous 12 months. So children ਜਿਹੜੇ ਕਿ 15 ਸਾਲ ਤੋਂ ਥੱਲੇ ਹੈ, ਅਡਲਟ ਐਂਡ ਯੂਥ ਜਿਹੜੇ ਕਿ 15 ਸਾਲ ਤੋਂ ਉੱਪਰ ਆ, ਇਹ ਦੋ ਤਰ੍ਹਾਂ ਦੇ ਡੇਟਾ ਨੂੰ ਇੱਥੇ ਡਿਸਕਸ ਕੀਤਾ ਗਿਆ। ਸੋ ਸੈਂਡਵਿਚ ਕੇਅਰ ਗਿਵਰ ਉਹ ਹੈਗੇ ਆ ਜਿਨ੍ਹਾਂ ਨੇ ਅਨਪੇਡ ਸਰਵਿਸ ਕੀਤੀ ਆ ਟੂ ਕੈਨੇਡੀਅਨ 15 years older। ਸੋ ਉਹਦੇ ਬਾਰੇ ਜਿਹੜਾ ਡੇਟਾ ਸਾਡੇ ਕੋਲ ਹੈਗਾ ਉਹ ਬੜਾ ਇੰਟਰਸਟਿੰਗ ਡੇਟਾ ਹੈਗਾ, ਤੁਹਾਨੂੰ ਅਸੀਂ ਡਿਸਕਸ ਕਰਦੇ ਹਾਂ। 2022 ਦੇ ਵਿੱਚ 1.8 ਮਿਲੀਅਨ ਯਾਨੀ ਕਿ 13%, 13.4 ਮਿਲੀਅਨ ਕੈਨੇਡੀਅਨ ਜਿਹੜੇ ਕਿ 15 ਸਾਲ ਜਾਂ ਉਸ ਤੋਂ ਵੱਡੀ ਉਮਰ ਦੇ ਹੈਗੇ ਆ, ਜਿਨ੍ਹਾਂ ਨੇ ਪਿਛਲੇ 12 ਮਹੀਨਿਆਂ ਦੇ ਵਿੱਚ ਅਨਪੇਡ ਕੇਅਰ ਪ੍ਰੋਵਾਈਡ ਕੀਤੀ, ਉਹਨਾਂ ਨੂੰ ਸੈਂਡਵਿਚ ਕੇਅਰ ਗਿਵਰ ਕਿਹਾ ਗਿਆ। 2022 ਦੇ ਵਿੱਚ ਕੋਈ 18 ਲੱਖ 13% ਆਫ 13.4 ਮਿਲੀਅਨ Canadians aged 15 or older who provided unpaid care in the previous 12 months were sandwich caregiver। 13%। ਠੀਕ ਹੈ। ਸੋ 52% ਕੇਅਰ ਫॉर ਚਿਲਡਰਨ ਜਿਹੜੇ 15 ਤੋਂ ਥੱਲੇ ਆ ਜਾਂਦੇ ਆ, 35% ਕੇਅਰ ਫॉर ਕੇਅਰ ਡਿਪੈਂਡੈਂਟ ਅਡਲਟ ਐਂਡ ਯੂਥ, ਉਹਦੀ ਇਹ ਗੱਲ ਕਰਦੇ ਆ। ਉਸ ਤੋਂ ਇਲਾਵਾ ਦਾ ਫੈਮਿਲੀ ਰਿਲੇਸ਼ਨਸ਼ਿਪ ਬਿਟਵੀਨ ਸੈਂਡਵਿਚ ਕੇਅਰ ਗਿਵਰ ਐਂਡ ਕੇਅਰ ਰਿਸੀਵਰ ਆਰ ਵੇਰੀਡ। ਸੋ ਪੇਰੈਂਟਸ ਤੇ ਚਿਲਡਰਨ ਵਾਸਤੇ 34% ਦੀ ਕੇਅਰ ਦੱਸੀ ਗਈ ਹੈ।
ਪੇਰੈਂਟਸ ਤੇ ਗ੍ਰੈਂਡ ਚਿਲਡਰਨ ਨੂੰ ਉਹਨਾਂ ਨੇ 15% ਤੱਕ ਸਪੋਰਟ ਕੀਤਾ ਜੀ। ਸਪਾਊਸ ਪਾਰਟਨਰ ਨੇ ਚਿਲਡਰਨ ਨੂੰ 8% ਤੱਕ ਮਿਲੀ ਸਰਵਿਸ। ਉਸ ਤੋਂ ਇਲਾਵਾ ਜਿਹੜੇ ਆਪਣਾ ਸਪਾਊਸ ਪਾਰਟਨਰ ਗ੍ਰੈਂਡ ਚਿਲਡਰਨ ਨੂੰ 7%। ਰਿਲੇਸ਼ਨਸ਼ਿਪ ਦੀ ਗੱਲ ਆ, ਫੈਮਿਲੀ ਰਿਲੇਸ਼ਨਸ਼ਿਪ ਬਿਟਵੀਨ ਦਾ ਸੈਂਡਵਿਚ ਕੇਅਰ ਗਿਵਰ ਐਂਡ ਕੇਅਰ ਰਿਸੀਵਰਸ ਆਰ ਵੇਰੀਡ। ਠੀਕ ਹੈ ਜੀ। ਸੈਂਡਵਿਚ ਕੇਅਰ ਗਿਵਰ ਵਰ ਮੋਰ ਲਾਈਕਲੀ ਟੂ ਬੀ ਆਫ ਪ੍ਰਾਈਮ ਵਰਕਿੰਗ ਏਜ। 60% were 25 to 54 years of age। ਸੋ 20% ਕਹਿੰਦੇ ਜਿਹੜੇ ਸੈਂਡਵਿਚ ਕੇਅਰ ਗਿਵਰ ਸੀਗੇ ਉਹ 45 ਤੋਂ 54 ਸਾਲ ਦੇ ਸੀਗੇ। 18% ਜਿਹੜੇ ਆ 55 ਤੋਂ 64 ਸਾਲ ਦੇ ਸੀਗੇ। 13% ਜਿਹੜੇ ਆ 65 ਤੋਂ 74 ਸਾਲ ਦੇ ਸੀਗੇ। 2% ਜਿਹੜੇ ਆ 75 ਐਂਡ 올ਡਰ ਸੀਗੇ। 7% 15 ਤੋਂ 24 ਸਾਲ ਦੇ ਸੀਗੇ। 11% 25 ਤੋਂ 34 ਸਾਲ ਦੇ ਸੀਗੇ। 29% 35 ਤੋਂ 44% ਸੀਗੇ। ਸੋ ਮੈਨੂੰ ਪਤਾ ਹੈ ਡੇਟਾ ਬੜਾ ਕੰਪਲੀਕੇਟਡ ਜਿਹਾ ਹੈਗਾ, ਬਟ ਐਨੀਵੇਜ਼ ਤੁਸੀਂ ਇਹਨੂੰ ਕਦੇ ਵੀ ਪਾਸ ਕਰਕੇ ਦੇਖ ਸਕਦੇ ਹੋ, ਜਾਂ ਤੁਸੀਂ ਇਹ ਡੇਟਾ ਨੂੰ ਗੂਗਲ ਵੀ ਕਰ ਸਕਦੇ ਹੋ, ਨਾਲ ਉਹਦੇ ਸਟੈਟਸ ਕੈਨੇਡਾ ਲਿਖ ਦਿਓ ਤੇ ਤੁਹਾਨੂੰ ਜਿਹੜੀ ਰਿਪੋਰਟ ਹੈ ਇਹ ਸਾਰੀ ਤੁਹਾਡੇ ਸਾਹਮਣੇ ਆ ਜਾਣੀ ਹੈ। ਇਟ ਇਜ਼ ਨਾਟ ਅ ਡਿਫਿਕਲਟ ਥਿੰਗ। ਸੋ ਜਿਹੜੀਆਂ ਵੂਮਨ ਨੇ ਦੇ ਆਰ ਮੋਰ ਲਾਈਕਲੀ ਦੈਨ ਮੈਨ ਟੂ ਬੀ ਸੈਂਡਵਿਚ ਕੇਅਰ ਗਿਵਰ। ਵੈਸੇ ਤੁਹਾਨੂੰ ਪਤਾ ਹੈ ਜਿਹੜਾ ਫੀਮੇਲ ਸੈਕਸ ਹੈ ਉਹ ਵੈਸੇ ਜ਼ਿਆਦਾ ਅਫੈਕਸ਼ਨੇਟ ਹੈ ਤਾਂ ਕੇਅਰ ਗਿਵਿੰਗ ਹੈਗਾ। ਇੱਥੇ 62% ਜਿਹੜੀਆਂ ਵੂਮਨ ਮੋਰ ਲਾਈਕਲੀ ਦੈਨ ਮੈਨ ਟੂ ਬੀ ਸੈਂਡਵਿਚ ਕੇਅਰ ਗਿਵਰ। 38% ਮੈਨ ਜਿਹੜੇ ਆ ਸੈਂਡਵਿਚ ਕੇਅਰ ਗਿਵਰ ਹੈ। ਸੋ ਸੈਂਡਵਿਚ ਕੇਅਰ ਗਿਵਰ ਦੇ ਵਿੱਚ ਵੂਮਨ ਆਰ ਮੋਰ ਲਾਈਕਲੀ ਦੈਨ ਮੈਨ ਟੂ report negative impact of caregiver giving on their health and well-being। ਸੋ ਇਹ ਡੇਟਾ ਜਿਹੜਾ ਇਹ ਤੁਸੀਂ ਇਹਨੂੰ ਸਟੱਡੀ ਕਰ ਸਕਦੇ ਹੋ। ਸੈਂਡਵਿਚ ਕੇਅਰ ਗਿਵਰ ਸਾਡੇ ਕੋਲ ਪਹਿਲੀ ਵਾਰੀ ਇਹ ਡੇਟਾ ਸਾਡੇ ਸਾਹਮਣੇ ਆਇਆ। ਸੋ ਸਾਨੂੰ ਬੜੀ ਹੈਰਾਨੀ ਹੈ ਕਿ ਕਈ ਚੀਜ਼ਾਂ ਸਾਨੂੰ ਪਤਾ ਹੀ ਨਹੀਂ ਗਈਆਂ। ਹਾਲੇ ਸਾਨੂੰ 20-25 ਸਾਲ ਹੋ ਗਏ ਕੈਨੇਡਾ ਦੇ ਵਿੱਚ ਰਹਿੰਦੇ ਹਨ। ਸੋ 1.8 ਮਿਲੀਅਨ ਆਫ ਦਾ 13.4 ਮਿਲੀਅਨ ਕੈਨੇਡੀਅਨ ਜਿਹੜੇ 15 ਜਾਂ ਉਸ ਤੋਂ ਵੱਡੀ ਉਮਰ ਦੇ ਜਿਨ੍ਹਾਂ ਨੇ ਅਨਪੇਡ ਕੇਅਰ ਦਿੱਤੀ ਹੈ ਇਨ ਦਾ ਪ੍ਰੀਵੀਅਸ 12 ਮੰਥ ਦੇ ਵਰ ਕਾਲਡ ਸੈਂਡਵਿਚ ਕੇਅਰ ਗਿਵਰ। ਠੀਕ ਹੈ ਜੀ। ਸੋ ਇਹ ਡੇਟਾ ਤੁਹਾਨੂੰ ਕਿੱਦਾਂ ਲੱਗਿਆ, ਤੁਹਾਨੂੰ ਇਹ ਜਾਣਕਾਰੀ ਕਿੱਦਾਂ ਦੀ ਲੱਗੀ? ਸੋ ਲੈਟ ਮੀ ਨੋ ਕਿ ਤੁਹਾਨੂੰ ਇਹਦੇ ਬਾਰੇ ਕੀ ਸੋਚ ਹੈਗੀ ਹੈ। ਐਂਡ ਤੁਹਾਡੀ ਸੋਚ ਜਿਹੜੀ ਹੈ ਸਾਡੇ ਲਈ ਇੱਕ ਬਹੁਤ ਹੀ ਵੱਡਾ ਇੱਕ ਉਪਰਾਲਾ ਸਾਡੇ ਪ੍ਰੋਗਰਾਮ ਨੂੰ ਇੰਪਰੂਵ ਕਰਨ ਦਾ, ਵਧੀਆ ਕਰਨ ਦਾ ਤੇ ਸਾਨੂੰ ਸੁਧਰਨ ਦਾ ਮੌਕਾ ਦੇਣ ਵਾਸਤੇ। BNN ਬਲੂਮਬਰਗ ਨੇ ਇੱਕ ਰਿਪੋਰਟ ਪਬਲਿਸ਼ ਕੀਤੀ ਆ ਜਿਹੜਾ ਫਸਟ ਹੋਮ ਬਾਇਰ ਸੇਵਿੰਗਸ ਅਕਾਊਂਟ ਹੈਗਾ, ਫਸਟ ਹੋਮ ਸੇਵਿੰਗਸ ਅਕਾਊਂਟ ਦਾ ਪਹਿਲਾ ਸਾਲ ਕਹਿੰਦੇ ਆ ਬੜਾ ਸਕਸੈਸਫੁਲ ਗਿਆ, ਪਰ ਹਲੇ ਵੀ ਲੋਕਾਂ ਨੂੰ ਇਹਦੇ ਬਾਰੇ ਜਾਣਕਾਰੀ ਇੰਨੀ ਨਹੀਂ ਹੈਗੀ। ਤੁਹਾਡੇ ਬਾਰੇ ਕੀ ਵਿਚਾਰ ਹੈ? ਡਿਡ ਯੂ ਯੂਟੀਲਾਈਜ਼ ਦਾ ਕੇਅਰ ਗਿਵਰ ਪ੍ਰੋਗਰਾਮ? ਕਿ ਤੁਸੀਂ ਇਹਦੇ ਬਾਰੇ ਥੋੜ੍ਹੀ ਜਾਣਕਾਰੀ ਲਿੱਤੀ ਕਿ ਤੁਸੀਂ ਪੈਸੇ ਜਮ੍ਹਾਂ ਕਰਾਏ? ਮੇਰਾ ਖਿਆਲ ਹੈ ਕਿ $8,000 ਜਿਹੜਾ ਇਹਦੇ 'ਚ ਤੁਸੀਂ ਜਮ੍ਹਾਂ ਕਰਾ ਸਕਦੇ ਸੀਗੇ ਪਹਿਲੇ ਸਾਲ ਦੇ ਵਿੱਚ ਤੇ ਹਰ ਸਾਲ। ਸੋ ਜੇ ਤੁਸੀਂ ਮਤਲਬ $100 ਨਾਲ ਵੀ ਪਿਛਲੇ ਸਾਲ ਅਕਾਊਂਟ ਖੋਲ੍ਹਿਆ ਤਾਂ ਜਿਹੜਾ ਰਿਮੇਨਿੰਗ 7,900 ਹੈਗਾ ਉਹ ਤੁਸੀਂ ਅਗਲੇ ਸਾਲ ਦੇ ਵਿੱਚ ਵੀ ਜਮ੍ਹਾਂ ਕਰਾ ਸਕਦੇ ਸੀਗੇ, ਪਰ ਜੇ ਨਹੀਂ ਕਰਾਇਆ ਤਾਂ ਤੁਸੀਂ ਨਹੀਂ ਕਰ ਸਕਦੇ। ਕਹਿੰਦੇ ਕਿ 5 ਲੱਖ ਲੋਕਾਂ ਨੇ ਫਸਟ ਹੋਮ ਸੇਵਿੰਗਸ ਅਕਾਊਂਟ ਨੂੰ ਸਾਈਨ ਅਪ ਕੀਤਾ। 5 ਲੱਖ ਨੇ। ਪਰ ਪਰਸਨਲ ਫਾਈਨੈਂਸ ਐਕਸਪਰਟ ਨੇ ਇਹਦੇ ਬਾਰੇ ਗੱਲ ਇਹ ਕੀਤੀ ਹੈ ਕਿ ਹਲੇ ਵੀ ਲੋਕਾਂ ਨੂੰ ਅਵੇਅਰਨੈਸ ਨਹੀਂ ਹੈਗੀ। ਉਹਨਾਂ ਨੂੰ ਹੋਰ ਸਮਝਾਉਣ ਦੀ ਜ਼ਰੂਰਤ ਹੈ ਕਿ ਪ੍ਰੋਗਰਾਮ ਬੈਨੀਫਿਟ ਕਿੱਦਾਂ ਕਰਦਾ। ਫਸਟ ਹੋਮ ਸੇਵਿੰਗਸ ਅਕਾਊਂਟ April 1, 2023 ਨੂੰ ਇਹ ਪ੍ਰੋਗਰਾਮ ਹੋਂਦ ਦੇ ਵਿੱਚ ਆਇਆ ਤੇ ਜਿਨ੍ਹਾਂ ਲੋਕਾਂ ਦੇ ਕੋਲ ਮਕਾਨ ਨਹੀਂ ਹੈਗਾ ਪਿਛਲੇ 4 ਸਾਲਾਂ ਦੇ ਵਿੱਚ ਉਹ ਡਾਊਨ ਪੇਮੈਂਟ ਵਾਸਤੇ ਇਹਦੇ 'ਚ ਪੈਸੇ ਜਮ੍ਹਾਂ ਕਰਾ ਸਕਦੇ। ਮੈਕਸਿਮਮ 8,000 ਹਰ ਸਾਲ, ਮੈਕਸਿਮਮ 40,000 ਲਾਈਫ ਟਾਈਮ। ਤੇ ਉਹ ਸਾਰੀਆਂ ਕੰਟਰੀਬਿਊਸ਼ਨ ਜਿਹੜੀਆਂ ਨੇ ਉਹ ਟੈਕਸ ਡਿਡਕਟੇਬਲ ਸੀਗੀਆਂ, ਜਸਟ ਲਾਈਕ ਰਜਿਸਟਰਡ ਰਿਟਾਇਰਮੈਂਟ ਸੇਵਿੰਗ ਪਲਾਨ ਜਾਂ RRSP। ਤੇ ਜਿਹੜਾ ਇੰਟਰਸਟ ਇਹਦੇ 'ਤੇ ਮਿਲਦਾ ਸੀਗਾ ਉਹ ਟੈਕਸ ਐਗਜ਼ਮਪਟ ਸੀਗਾ। ਠੀਕ ਹੈ ਜੀ। ਸੋ ਇਹਦੇ 'ਚ TFSA ਤੇ RRSP ਦੇ ਫੀਚਰ ਜਿਹੜੇ ਆ ਬਲੈਂਡ ਕਰ ਦਿੱਤੇ ਗਏ ਸੀ। ਬੜੇ ਸੈਸ਼ਨ ਕੀਤੇ ਆ
ਇਹਦੇ ਬਾਰੇ ਸਾਡੇ ਚੌਹਾਨ ਸਾਹਿਬ ਨੇ ਵੀ ਗੱਲਾਂ ਕੀਤੀਆਂ, ਉਸ ਤੋਂ ਇਲਾਵਾ ਸਰਬਜੀਤ ਨੇ ਵੀ ਇਹਦੇ ਬਾਰੇ ਗੱਲਾਂ ਕੀਤੀਆਂ, ਹੋਰ ਵੀ ਇੱਕ ਸੱਜਣਾ ਨੇ ਇਹਦੇ ਬਾਰੇ ਗੱਲਬਾਤ ਕੀਤੀ ਕਿ ਇਹ ਜਿਹੜੀ ਹੈ ਇਹਦੇ ਟਾਈਮਲਾਈਨ ਨੂੰ ਲੂਜ਼ ਨਾ ਕਰੋ, ਦਿਸ ਇਜ਼ ਵੈਰੀ ਸਿਗਨੀਫਿਕੈਂਟ। ਸੋ ਆਪਣਾ ਸਿੰਡੀ ਮਾਰਕਸ ਸਰਟੀਫਾਈਡ ਫਾਈਨੈਂਸ਼ੀਅਲ ਪਲੈਨਰ ਤੇ ਕੋਈ ਡਾਇਰੈਕਟਰ ਹੈ ਜੀ ਐਟ ਓਪਨ ਐਕਸੈਸ ਲਿਮਿਟਿਡ, ਉਹਨਾਂ ਨੇ ਕਿਹਾ ਕਿ ਜਿਹੜੇ ਪ੍ਰੋਗਰਾਮ ਦਾ ਪਹਿਲਾ ਸਾਲ ਫਿਰ ਵੀ ਇੱਕ ਸਕਸੈਸਫੁਲ ਸਾਲ ਗਿਆ, ਕੋਈ ਮਾੜਾ ਨਹੀਂ ਗਿਆ, ਲੋਕਾਂ ਨੇ ਅਕਾਊਂਟ ਖੁਲਾਇਆ, ਬੜੇ ਖੁਸ਼ ਨੇ। ਉਹ ਕਹਿੰਦੇ ਜੀ ਆਈ ਪਰਸਨਲੀ ਥਿੰਕ ਇਟਸ ਅ ਗ੍ਰੇਟ ਵੇ ਟੂ ਐਨਕਰੇਜ ਕੈਨੇਡੀਅਨ ਟੂ ਸੇਵ ਫॉर ਅ ਹੋਮ। ਜਿਹੜੀ ਆਦਤ ਸੇਵਿੰਗ ਦੀ ਪਾਣੀ ਹੁੰਦੀ ਹੈ ਨਾ ਜੀ, ਇਹ ਬੜੀ ਇਟ ਨੀਡਸ ਸਮ ਟਾਈਮ ਟੂ ਬਿਕਮ ਅ ਹੈਬਿਟ ਆਫ ਸੇਵਿੰਗ। ਮੈਨੂੰ ਯਾਦ ਹੈ ਜਦੋਂ ਨਿੱਕੇ ਨਿੱਕੇ ਹੁੰਦੇ ਸੀਗੇ ਤਾਂ ਸਾਡੇ ਕੋਲ ਉਹ ਆਏ ਸੀਗੇ ਆਪਣੇ ਸਟੇਟ ਬੈਂਕ ਆਫ ਇੰਡੀਆ ਵਾਲੇ, ਹੁਣ ਤੇ ਬੜਾ ਟੇਂਟਡ ਬੈਂਕ ਹੋ ਗਿਆ, ਹੁਣ ਤਾਂ ਨਾਂ ਲੈਂਦੇ ਵੀ ਡਰ ਲੱਗਦਾ। ਸਾਡੇ ਸਕੂਲ 'ਚ ਆਏ ਸੀਗੇ, ਨਿੱਕੇ ਨਿੱਕੇ ਸੀਗੇ, ਸਾਨੂੰ ਸਾਰਿਆਂ ਦੇ ਉਹਨਾਂ ਨੇ ਅਕਾਊਂਟ ਖੋਲ੍ਹ ਦਿੱਤੇ। ਸੋ ਅਸੀਂ ਸਾਰੇ ਬੜੇ ਖੁਸ਼ ਕਿ ਯਾਰ ਅਕਾਊਂਟ ਖੁੱਲ੍ਹ ਗਿਆ, ਅਤੇ ਸਾਨੂੰ ਉਹਨੇ ਕਾਪੀਆਂ ਦੇਤੀਆਂ, ਅਸੀਂ ਉਹਦੇ 50 ਪੈਸੇ ਜਮ੍ਹਾਂ ਕਰਾਉਣੇ, ਕਦੇ 1 ਰੁਪਇਆ ਜਮ੍ਹਾਂ ਕਰਾਉਣਾ, ਅਤੇ ਅਸੀਂ ਆਪਣੇ ਆਪ ਨੂੰ ਬਾਦਸ਼ਾਹ ਸਮਝਣ ਲੱਗ ਗਏ। ਪਰ ਉਹਦੇ ਨਾਲ ਇੱਕ ਸਾਨੂੰ ਆਦਤ ਪੈਂਦੀ ਗਈ ਕਿ ਅਸੀਂ ਸੇਵਿੰਗ ਕਰਨੀ, ਵਿਚ ਵਾਜ਼ ਫਿਨਾਮਨਲ। ਮੇਰਾ ਖਿਆਲ ਹੈ ਕਿ ਮੇਰਾ SBI ਦੇ ਵਿੱਚ ਪਹਿਲਾ ਅਕਾਊਂਟ ਸੀਗਾ ਐਂਡ ਆਈ ਫੈਲਟ ਸੋ ਪ੍ਰਾਊਡ। ਪਰ ਇੱਕ ਮਾਈਂਡ 'ਚ ਆ ਗਿਆ ਕਿ ਪੈਸੇ ਬਚਾਉਣੇ। ਜੇ ਤੁਹਾਨੂੰ ਉਹਨਾਂ ਦਿਨਾਂ ਸਾਨੂੰ 25 ਪੈਸੇ 50 ਪੈਸੇ ਹੀ ਘਰੋਂ ਮਿਲਿਆ ਕਰਦੇ, ਰੁਪਇਆ ਤਾਂ ਕਦੇ ਮਿਲਿਆ ਹੀ ਨਹੀਂ ਸੀਗਾ ਖਰਚਣ ਵਾਸਤੇ, ਜਾਂ 5 ਪੈਸੇ ਜਾਂ 15 ਪੈਸੇ, ਅਤੇ ਅਸੀਂ ਉਹੀ ਇਕੱਠੇ ਕਰਦੇ ਰਹਿੰਦੇ ਸੀਗੇ। 1 ਰੁਪਇਆ ਹੋਊਗਾ ਤਾਂ ਬੈਂਕ ਜਾ ਕੇ ਜਮ੍ਹਾਂ ਕਰਾ ਦਾਂਗੇ। ਦੇਖੋ ਜ਼ਮਾਨਾ ਕਿੰਨਾ ਬਦਲ ਗਿਆ, ਅੱਜ ਕੱਲ੍ਹ 25 ਪੈਸੇ ਦਿਖਦੇ ਨਹੀਂ ਕਿਸੇ ਪਾਸੇ, ਉਦੋਂ ਬੜੀ ਕੀਮਤ ਹੁੰਦੀ ਸੀ ਇਹਨਾਂ ਦੀ। ਅਸੀਂ 25 ਪੈਸੇ ਦੇ ਵਿੱਚ ਕੁਲਚੇ ਛੋਲੇ ਵੀ ਖਾ ਲੈਣੇ, ਸਮੋਸੇ ਵੀ ਖਾ ਲੈਣੇ, ਫਿਰ ਹੀ 5-6 ਪੈਸੇ ਬਚ ਜਾਂਦੇ ਸੀਗੇ, ਅਤੇ ਇੰਨੀ ਬਰਕਤ ਹੁੰਦੀ ਸੀ ਪੈਸੇ 'ਚ। ਅੱਜ ਕੱਲ੍ਹ ਤਾਂ ਬਰਕਤ ਹੀ ਉੱਡ ਗਈ ਹੈ ਪੈਸੇ, ਜਿੰਨਾ ਮਰਜ਼ੀ ਕਮਾ ਲਓ, ਸਾਰਾ ਸਾਡੀਆਂ ਮਾੜੀਆਂ ਆਦਤਾਂ 'ਚ ਆਪਣੇ ਆਪ ਨੂੰ ਦੂਜੇ ਤੋਂ ਬਿਹਤਰ ਦਿਖਾਉਣ ਦੇ ਵਿੱਚ ਹੀ ਖਤਮ ਹੋਈ ਜਾਂਦੀ ਹੈ। ਸੋ ਪ੍ਰੋਗਰਾਮ ਜਿਹੜਾ ਉਹ ਬੜਾ ਵਧੀਆ, ਇੱਕ ਲੋਕਾਂ ਨੂੰ ਐਨਕਰੇਜ ਕਰਦਾ, ਪਰ ਉਹ ਇਹ ਕਹਿੰਦੇ ਆ ਕਿ ਥੋੜ੍ਹਾ ਜਿਹਾ ਲੋਕਾਂ ਨੂੰ ਹੋਰ ਜਾਗਰੂਕ ਕਰਨ ਦੀ ਜ਼ਰੂਰਤ ਹੈਗੀ ਆ। 5 ਲੱਖ ਕੈਨੇਡੀਅਨਸ ਨੇ ਪਹਿਲੇ 9 ਮਹੀਨਿਆਂ ਦੇ ਵਿੱਚ, ਕਿਉਂਕਿ April 'ਚ ਲਾਂਚ ਹੋਇਆ ਸੀਗਾ, ਅਕਾਊਂਟ ਖੋਲ੍ਹਿਆ, ਵਿਚ ਵਾਜ਼ ਫਿਨਾਮਨਲ ਸਕਸੈਸ। ਅਤੇ ਜਿਹੜੇ ਕਹਿੰਦੇ ਆ ਕਿ ਉਹ ਬੰਦੇ ਜਿਹੜੇ ਹੈਗੇ ਆ ਉਹ ਮਕਾਨ ਖਰੀਦਣ ਦੇ ਬੜਾ ਨੇੜੇ ਆ। ਹੁਣ 40,000 ਦੀ ਡਾਊਨ ਪੇਮੈਂਟ ਜਮ੍ਹਾਂ ਵੀ ਕੀਤੀ ਹੈ। ਬਾਏ ਦਾ ਵੇ, ਲੈਟਸ ਟਾਕ ਅਬਾਊਟ ਇਟ। ਤੁਸੀਂ ਉਹਦੇ ਨਾਲ ਵੱਧ ਤੋਂ ਵੱਧ ਜਿਹੜੇ ਤੁਸੀਂ ਮਕਾਨ ਲੈ ਸਕਦੇ ਹੋ, ਉਹ ਤੁਸੀਂ ਲੈ ਸਕਦੇ ਹੋ 5 ਤੇ 1 6, 6.5 ਲੱਖ ਦਾ ਸ਼ਾਇਦ, ਕਿਉਂਕਿ 25,000 ਪਹਿਲੇ 5 ਲੱਖ ਦੇ ਉੱਤੇ ਡਾਊਨ ਪੇਮੈਂਟ ਚਾਹੀਦੀ ਹੈ। ਉਸ ਤੋਂ ਬਾਅਦ ਹਰ 1 ਲੱਖ ਦੇ ਪਿੱਛੇ 10% ਚਾਹੀਦਾ ਉੱਪਰ। ਸੋ ਮਤਲਬ ਹੋ ਗਿਆ 150,000 ਐਡ ਕਰੀਏ ਤਾਂ 15,000, 15 ਜਾਂ 25 ਹੋ ਗਿਆ 40। ਸੋ 6.5 ਲੱਖ ਤੱਕ ਦੀ ਡਾਊਨ ਪੇਮੈਂਟ ਤੁਹਾਡੇ ਕੋਲ ਤਿਆਰ ਹੋ ਗਈ ਹੈ। ਮੇਰਾ ਖਿਆਲ ਇਹਨਾਂ ਨੂੰ ਥੋੜ੍ਹਾ ਜਿਹਾ ਮਾਰਜਨ ਚੱਕ ਦੇਣਾ ਚਾਹੀਦਾ। ਇਹ ਪਤਾ ਨਹੀਂ ਨੰਬਰ ਰੱਖਦੇ ਕਿੱਦਾਂ ਦੇ ਹੈਗੇ ਆ। 40,000 ਤੇ ਇਟਸ ਨੋਟ ਏ ਬਿਗ ਡੀਲ ਅੱਜ ਕੱਲ੍ਹ ਦੇ ਹਿਸਾਬ ਨਾਲ। ਹਾਂ, ਜੇ ਦੂਰ ਦਰਾਡੇ ਲੈਣਾ ਉਹ ਡਿਫਰੈਂਟ ਸਟੋਰੀ ਹੈ। ਵਾਟਰ ਡਾਊਨ ਚੱਲ ਜਾਓ, ਹੈਮਿਲਟਨ ਚੱਲ ਜਾਓ, ਸਟੋਰੀ, ਉੱਥੇ ਵੀ ਮਕਾਨ ਮਹਿੰਗੇ ਹੋਏ ਪਏ ਬਾਅਦ ਵਿੱਚ। ਅਪਟੇਕ ਜਿਹੜੀ ਆ ਉਹ ਕਹਿੰਦੇ ਇੰਪਰੂਵ ਕਰਨੀ ਚਾਹੀਦੀ ਹੈ। ਸੋ ਬੇਸਿਕਲੀ ਕਹਿੰਦੇ ਕਿ ਇਹ ਜ਼ਰੂਰਤ ਆ ਕਿ ਲੋਕਾਂ ਨੂੰ ਇਹਦੇ ਬਾਰੇ ਜਾਣਕਾਰੀ ਜਿੰਨੀ ਦਿੱਤੀ ਜਾਏ ਓਨੀ ਥੋੜ੍ਹੀ ਆ। ਸੋ ਜੇ ਤੁਸੀਂ ਆਪਣਾ ਅਕਾਊਂਟ ਪਿਛਲੇ ਸਾਲ ਨਹੀਂ ਖੁਲਾਇਆ, ਅੱਜ ਤੁਸੀਂ ਜਾ ਕੇ ਇਹ ਅਕਾਊਂਟ ਆਪਣਾ ਜ਼ਰੂਰ ਖੁਲਾਓ ਅਤੇ ਆਪਣੇ ਆਪ ਨੂੰ ਇਹਦੇ 'ਚ ਸ਼ਾਮਲ ਕਰੋ। ਸੋ ਤੁਸੀਂ ਕਹੋਗੇ ਜੇ ਬਾਰ-ਬਾਰ ਆਪਣਾ ਕੰਪਿਊਟਰ ਕਿਉਂ ਖੋਲ੍ਹ ਲੈਂਦਾ, ਉਹਦੀ ਵਜ੍ਹਾ ਇਹ ਕਿ ਸਾਡੀ ਆਉਣ ਵਾਲੀ ਅਗਲੀ ਇੱਕ ਮੀਟਿੰਗ ਆ ਜਿਹੜੀ ਕਿ ਰਾਈਟ ਆਫਟਰ ਸ਼ੁਰੂ ਹੋ ਜਾਣੀ ਹੈ। ਐਕਚੁਅਲੀ ਉਹਨਾਂ ਨੇ ਮੀਟਿੰਗ ਤੇ ਓਪਨ ਕਰ ਦਿੱਤੀ ਹੈ ਅਤੇ ਮੈਂ ਹੀ ਥੋੜ੍ਹਾ ਡਿਲੇਡ ਹਾਂ ਉਹਦੇ ਸਾਈਨ ਕਰਨ ਵਾਸਤੇ। ਸੋ ਉਹ ਜਿਹੜੀਆਂ ਆਪਾਂ ਹੁਣ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਉਹਦਾ ਪਰਪਸ ਕੀ ਹੈਗਾ ਕਿ ਤੁਹਾਨੂੰ ਕੋਈ ਚੀਜ਼ ਮਿਸ ਨਾ ਹੋ ਜਾਏ ਤੁਹਾਡੇ ਕੋਲੋਂ। ਯੂ ਸ਼ੁੱਡ ਬੀ ਫੁੱਲੀ ਅਵੇਅਰ ਕਿ ਅੱਜ ਦੀ ਡੇਟ ਦੇ ਵਿੱਚ ਮਾਰਕੀਟ ਤੁਹਾਡੇ ਵਾਸਤੇ ਕੀ ਕੁਛ ਆਪਟ ਕਰਦੀ ਹੈ, ਤੁਹਾਨੂੰ ਵਾਟ ਇਟ ਗਿਵਸ ਯੂ। ਸਾਡੀ ਜਿਹੜੀ ਅਖੀਰਲੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹਾਂਗੇ 1-2 ਸਕਿੰਟ ਲੈ ਕੇ, ਉਹ ਤੁਹਾਡੇ ਨਾਲ ਫੇਰ ਰਿਪੀਟ ਕਰਾਂਗੇ ਸੀ। ਜਿਹੜਾ ਵੈਦਰ ਹੈਗਾ ਉਹ ਬੜਾ ਮਾੜਾ ਹੋਣ ਵਾਲਾ, ਇਸ ਕਰਕੇ ਤੁਹਾਨੂੰ ਅਸੀਂ ਇਹ ਸਲਾਹ ਦਿੰਦੇ ਹਾਂ ਕਿ ਤੁਸੀਂ ਆਪਣੀ ਜਿਹੜੀ ਯਾਤਰਾ ਬਾਹਰ ਨਿਕਲਣਾ ਥੋੜ੍ਹਾ ਜਿਹਾ ਸੰਭਲ ਕੇ ਪੈਰ ਰੱਖਿਓ ਬਾਹਰ, ਕਿਉਂਕਿ ਇੱਦਾਂ ਨਾ ਹੋਏ ਕਿ ਤੁਸੀਂ ਅਚਾਨਕ ਇਸ ਮੌਸਮ 'ਚ ਫਸ ਜਾਓ। ਵੈਸੇ April ਦਾ ਮਹੀਨਾ ਸ਼ੁਰੂ ਹੋ ਗਿਆ ਅਤੇ ਜਿਹੜੀ ਹੈ
ਵੈਦਰ ਗੋਡ ਜਿਹੜੇ ਹੈ ਉਹ ਹਲੇ ਵੀ ਮੇਰੇ ਖਿਆਲ ਅਕਤੂਬਰ ਨਵੰਬਰ 'ਚ ਘੁੰਮ ਰਹੇ ਆ, ਥੋੜ੍ਹਾ ਡਿਲੇਡ ਆ ਉਹਨਾਂ ਦੇ ਵਿੱਚ। ਸੋ ਆਗਿਆ ਦਿਓ ਜੀ, ਆਗਿਆ ਲੈਣੀ ਚਾਹਾਂਗੇ ਤੁਹਾਡੇ ਨਾਲ। ਅਸੀਂ ਕੱਲ੍ਹ ਹੋਰ ਗੱਲਬਾਤ ਕਰਾਂਗੇ ਕਈ ਵਿਸ਼ਿਆਂ ਉੱਤੇ, ਜਿਹਦੇ 'ਚ ਹਾਊਸਿੰਗ ਹੋਏਗੀ, ਇਕੋਨਮੀ ਹੋਏਗੀ, ਅਤੇ ਅਸੀਂ ਤੁਹਾਨੂੰ ਜਿੰਨਾ ਕੁ ਜਾਗਰੂਕ ਕਰ ਸਕਦੇ ਹਾਂ ਜ਼ਰੂਰ ਕਰਾਂਗੇ। ਸਾਡੇ ਪ੍ਰੋਗਰਾਮ ਦੇ ਵਿੱਚ ਸਾਥ ਦੇਣ ਦਾ ਬਹੁਤ ਬਹੁਤ ਸ਼ੁਕਰੀਆ। ਜਦੋਂ ਤੁਸੀਂ ਪ੍ਰੋਗਰਾਮ ਦੇਖੋ ਅਸੀਂ ਤੁਹਾਡੇ ਸ਼ੁਕਰਗੁਜ਼ਾਰ ਹੋਵਾਂਗੇ। ਅਤੇ ਆਗਿਆ ਦਿਓ ਜੀ, ਸਤਿ ਸ਼੍ਰੀ ਅਕਾਲ। ਵੰਡਰਫੁਲ ਡੇ ਟੂ ਯੂ, enjoy your Monday. Oh, sorry, it is, what is it? It is Tuesday today. ਜੀ ਹਾਂ, ਸੌਰੀ, Tuesday ਹੈ, ਅਸੀਂ ਹਾਲੇ ਵੀ ਥੋੜ੍ਹਾ ਪਿੱਛੇ ਚੱਲ ਰਹੇ ਹਾਂ। So it is Tuesday today, so have fun, take care, bye bye.